जस टीवी देख रहे हो तुसी, मैं केपी सिंह टू द पॉइंट तुहाडा सब का स्वागत करता। किसानों के राह रोके जा रहे हैं, बैरीकेडिंग हो सख्त है, हंझू गैस के गोले छड़े जा रहे हैं, किसान जख्मी हुए हैं, केंद्र सरकार नाल गलबात हुई है, दो दौर की नहीं कुछ बनिया। ये सारिया खबर तुसी देख रहे हो। किसानों दी डिमांड्स की है जी? वो डिमांड कल्ली MSP या गरंटी कानून की दसी जा रही है, तो एक खेती करजे या मजदूरों के करजे की गल की जा रही है, कुल डिमांड्स किनिया है? उन्हों का डिमांड्स वाला चार्ट हैगा किसानों का जिहड़ा साढ़े कोल है। इसनों असं समझने की कोशिश करा कि मंगा की ने, तो इन्हां मंगा दे विचाले मजबूरी की है तो जरूरी की है, इसनों समझने की कोशिश करा कि सवाल एक ही पुछांगे, कीड़ियां मंगा ते केंद्र दे हाथ खड़े। जदों इस तो पहला अंदोलन होया सी तो अंदोलन दीआं बैठकां विज्ञान भवन च हुंदीआं सी दिल्ली, तो हुण जिहड़ियां बैठकां दो होईआं चंडीगढ़ दे विच, तो उत्थों जदों किसान बाहर निकलते हैं तो केंद्रीय मंत्री बयान दिंदे, कहिंदे असीं भी तैयार हाँ गलबात लई, किसान कहिंदे असीं भी गलबात तो नहीं भज्जे, तो कहिंदे कल्ली कल्ली डिमांड ते चर्चा हुई है, चर्चा हुई है, गल क्यों नहीं बनी पहले सुन ली। देखिए मीटिंग बहुत लंबी चली, बहुत चर्चा हुई, एक एक मांग के ऊपर चर्चा हुई है। ये पहली बात मैं क्लियर करना चाह रहा हूँ कि ये मांगे नहीं थी, ये सरकार की हमारे साथ अलग अलग समय पे की हुई कमिटमेंट्स थी, और उनके ऊपर भी सरकार की जो सहमति बनाने की बजाय सरकार अगर ऐसा करती है कि इसके भी ऊपर भी कमेटी बनाएंगे, उस कमेटियों पहले भी MSP के गारंटी के कानून के लिए तो कंज्यूमर अफेयर कमेटी के चेयरमैन थे जब हमारे आज के मौजूदा प्रधानमंत्री जी, तो उन्हीं की कमेटी की रिपोर्ट है कि MSP की गारंटी का कानून देने की जरूरत है किसानों को दे सरकार। और उसके अलावा डॉक्टर स्वामीनाथन की रिपोर्ट तो वो तो बहुत लंबी चौड़ी चर्चा के बाद बनी हुई है, उसको लागू करना है। कर्ज मुक्ति की जब बात आती है, देश के किसान की कर्ज मुक्ति के ऊपर सरकार सीरियस नहीं है, लेकिन दूसरे पासे कारपोरेट का 14-14.5 लाख करोड़ रुपया सरकार ने माफ किया। सरकार हमेशा चाहती है कि बातचीत के माध्यम से हर किसी समस्या का समाधान हम निकाल सकते हैं, बातचीत के माध्यम से हमें समाधान निकालना चाहिए। इसी उद्देश्य के साथ हम यहाँ पर आए, हम स्वयं यहाँ पर आए पूरे भारत सरकार के प्रतिनिधि के रूप में, और ऐसे सभी विषयों पर चर्चा किया, अधिकांश ऐसे विषय पर जहाँ हम सहमति तक पहुँचे, लेकिन कुछ इस तरह के विषय जिन विषयों को लेकर के हमने ये कहा था कि इसके बहुत सारे ऐसे जुड़े हुए मामले हैं जिस पर हमें एक अस्थाई समाधान के लिए एक कमेटी बनाने की आवश्यकता है। फटाफट तुम्हें डिमांड्स दस दिए किसानों की कीड़ियाँ, बहुत शॉर्ट में दसा कि थोड़ा जहाँ उन्होंने जिक्र भी किया है डिटेल में। किसानों की मंगा पहली है फसलें खरीदते MSP गरंटी कानून बने, डॉक्टर स्वामीनाथन कमीशन की हदायतों से C2+50% फार्मूले अनुसार तय किया जाए, किसानों के मजदूरों की संपूर्ण कर्जा मुक्ति की जाए, तो पिछले दिल्ली अंदोलन दियां अधूरियां रहिंदियां मंगां वो पूरियां कीतियां जाए, लखीमपुर खीरी कतलकांड का इंसाफ दिता जाए, बिजली सोध बिल रद्द किया जाए, तो खेतीबाड़ी सैक्टर प्रदूषण कानून चो बाहर किया जाए। चौथी सब तो वड्डी डिमांड है भारत विश्व व्यापार संस्था चो बाहर आवे। पंजवीं वड्डी डिमांड है किसानां खेत मजदूरों लई पेंशन योजना वो शुरू की जाए, 58 साल तो वधेरे जिन्हां दी उम्र है उन्हां लई प्रधानमंत्री फसल बीमा योजना च सुधार किया जाए, ये 6वीं मंग है। तो 7वीं मंग है जमीन अक्वायर संबंधी निर्देश है जो रद्द होण जिहड़े सूबा सरकार नूं दित्ते गए है, जिहड़ा पुराना कानून सीगा 2013 दे एक्ट दे रूप विच ही लागू किया जाए। 8वीं डिमांड है मनरेगा तहत रुजगार भी वधे, 200 दिन प्रति साल होवे ते 200 दिन रुजगार दिता जाए, तो 700 जिहड़ा मेहनत ना दिता जाए प्रतिदिन, बीजा सुधार होवे, फर्टिलाइजर एक्ट में सोध होवे, 9वीं डिमांड है। तो 10वीं डिमांड है आदिवासियों के अधिकारों से हमले रोके जा, संविधान की 5वीं सूची लागू करके। तो जो वड्डा सवाल असं पुछा, वड्डा सवाल असं यह पुछा कि किसान धिरां दीआं 10 मंगां चों किहड़ियां मंगां ने केंद्र सरकार नूं कसूता फसाया, बहुत ही जिहड़ा
तजर्बेकार पैनल साढ़े नाल है, इन्हों बाबत दसूँगा तो शायद पूरा समा मुक जाएगा। प्रोफेसर ज्ञान सिंह एग्रोकॉनमिस्ट ने, इन्होंने किसानों खेत मजदूर की गल बहुत बार की है तो उन्होंने बारे किताबा भी लिखिया ने। प्रोफेसर ज्ञान सिंह का लंबा तजर्बा खेतीबाड़ी बहुत नेड़ों देखते हैं। प्रोफेसर ज्ञान सिंह बहुत स्वागत है सर। प्रोफेसर हरविंदर सिंह पट्टी सोशियोलॉजिस्ट ने, समाज की नब्ज़ को समझते हैं, राजनीति की नब्ज़ को समझते हैं, इस करके प्रोफेसर पट्टी अच्छा टीवी डिबेट्स में तुम देखते हो उन्होंने। पट्टी साहब थोड़ा बहुत स्वागत है, इन्हों का भी बहुत लंबा तजर्बा है। प्रोफेसर जगरूप सिंह सेखो, इन्हों के आर्टिकल्स भी तुम अक्सर पढ़ते रहने हो, पोलिटिकल एनालिस्ट ने, तो राजनीति समझते हैं तो खेती नीति कि समझते हैं, उसके विचाले जी नीति है की है तो नीयत है की है उसके विचाले पाड़ा क्यों है, वह प्रोफेसर सेखो सू दसेंगे। सेखो साहब थोड़ा बहुत स्वागत है सर। डॉक्टर ज्ञान सिंह, मैं सर जिहड़ियां डिमांड्स है उन्हां तों शुरू करूँगा सर। सिर्फ MSP गरंटी कानून वाली मंग ते जिहड़ी दूजी मंग है संपूर्ण कर्जा मुक्ति, ये दोवां दा पेच है जां तुहानूं लगदा कि दसे डिमांड्स है सरकार लई पूरियां करनियां अज दी घड़ी औखी है? डॉक्टर ज्ञान सिंह देखो, जिन्नियां इहदियां मंगां ने ये पूरियां करनियां किसे भी तरह औखियां नहीं। ये मुख मसला तां आर्थिक विकास मॉडल दा, कि आर्थिक विकास मॉडल किस तरह दा, ਉਹਦੇ ਵਿੱਚੋਂ ਕਿੰਨਾ ਹਿੱਸਾ ਕਿਹਨੂੰ ਜਾਣਾ ਹੈਗਾ। ਜਿਹੜੀ ਪਹਿਲੀ ਮੰਗ ਹੈ ਅਤੇ ਕਰਜ਼ਾ ਮੁਕਤੀ ਵਾਲੀ ਮੰਗ ਹੈ, ਇਹ ਉਹ ਤਾਂ ਕੋਈ ਬਹੁਤ ਵੱਡੀਆਂ ਮੰਗਾਂ ਲੱਗਦੀਆਂ ਨਹੀਂ, ਕਿਉਂਕਿ MSP ਜਦੋਂ ਐਗਰੀਕਲਚਰ ਪ੍ਰਾਈਸ ਪੋਲਿਸੀ ਦਾ ਇਹ ਇੱਕ ਹਿੱਸਾ ਹੈ। MSP ਦਾ ਤਾਂ ਮੀਨਿੰਗ ਇਹ ਹੁੰਦਾ ਸਰਕਾਰ ਦੀ ਇੰਸ਼ੋਰੈਂਸ, ਜੇ ਮਾਰਕੀਟ 'ਚ ਇਹ ਵਪਾਰੀ ਉਸ ਕੀਮਤ ਤੋਂ ਥੱਲੇ ਖਰੀਦਣ ਤਾਂ ਸਰਕਾਰ ਇੰਸ਼ੋਰੈਂਸ ਦਿੰਦੀ ਹੈ ਕਿ ਅਸੀਂ ਖਰੀਦਾਂਗੇ। ਇਹੀ ਜਿਹੜੀ ਹੈਗੀ ਲੀਗਲ ਗਰੰਟੀ ਦੀ ਮੰਗ ਹੋ ਰਹੀ ਹੈ, ਜਿਹੜੀ ਸਮੇਂ ਸਮੇਂ 'ਤੇ ਵੱਖ ਵੱਖ ਪੋਲੀਟੀਸ਼ੀਅਨ ਇਹਦੀ ਸਪੋਰਟ ਕਰਦੇ ਆ ਰਹੇ ਨੇ। ਇਸ ਤੋਂ ਬਿਨਾਂ MSP ਜਿਹੜੀ ਹਾਲੇ ਤੱਕ ਵੀ ਹੈ ਉਹਦੇ ਵੀ ਵੱਡੇ ਅਰਥ ਨੇ, ਕਿਉਂਕਿ MSP ਅੱਜ ਦੇ ਦਿਨ ਜਿਹੜੀਆਂ ਜਿੱਥੇ ਇਹਦੇ ਪ੍ਰੋਕਿਓਰਮੈਂਟ ਹੁੰਦੀ ਹੈ, ਉਸ ਤੋਂ ਬਿਨਾਂ ਜਿੱਥੇ ਪ੍ਰੋਕਿਓਰਮੈਂਟ ਨਹੀਂ ਹੁੰਦੀ ਉੱਥੇ ਵੀ ਸਿਗਨਲ ਪ੍ਰਾਈਸ ਦਾ ਕੰਮ ਕਰਦੀ ਹੈ, ਨਹੀਂ ਮਾਰਕੀਟ ਦੀ ਜਿਹੜੀ ਲੁੱਟ ਹੈ ਉੱਥੇ ਹੋਰ ਜ਼ਿਆਦਾ ਵੱਧੂਗੀ। ਪਰ ਜਿਹੜੀ MSP ਵਾਲੀ ਗੱਲ ਹੈਗੀ ਇਹ ਡਾਕਟਰ ਸਵਾਮੀਨਾਥਨ ਵਾਲੀ, ਉਹਦੇ ਨਾਲ ਹੁਣ ਦੇ ਮੁਕਾਬਲੇ 'ਚ ਖੇਤੀਬਾੜੀ ਕਰਨ ਵਾਲਿਆਂ ਨੇ ਜਿਹਨਾਂ ਕੋਲ ਮੰਡੀ 'ਚ ਲਿਜਾਣ ਯੋਗ ਵਾਧੂ ਜਿਣਸ ਹੈ ਉਹਨਾਂ ਨੂੰ ਫਾਇਦਾ ਹੋਊਗਾ। ਜਿਹੜਾ ਉਹਨਾਂ ਨੂੰ ਫਾਇਦਾ ਹੈ, ਜਿਸ ਤਰ੍ਹਾਂ ਉਹਨਾਂ ਦਾ ਫਾਰਮ ਸਾਈਜ਼ ਵੱਧਦਾ ਜਾਊਗਾ, ਉਹਦਾ ਟੋਟਲ ਆਊਟਪੁੱਟ ਵੱਧਦਾ ਜਾਊਗਾ, ਉਹਦਾ ਫਾਇਦਾ ਵੱਧਦਾ ਜਾਊਗਾ। ਇਕੱਲੀ MSP ਨਾਲ ਵੀ ਕਿਸਾਨੀ ਦਾ ਗੁਜ਼ਾਰਾ ਨਹੀਂ ਹੋਣਾ। ਗੱਲ ਜਿਹੜੀ ਕਿਸਾਨੀ ਦੀ ਕਰਦੇ ਹਾਂ, ਤਿੰਨ ਤਰ੍ਹਾਂ ਨੇ ਕਿਸਾਨ ਨੇ, ਖੇਤ ਮਜ਼ਦੂਰ ਹੈ ਅਤੇ ਪੇਂਡੂ ਛੋਟੇ ਕਾਰੀਗਰ ਨੇ। ਉਹ ਤਿੰਨਾਂ ਨੂੰ ਵੱਖ ਵੱਖ ਦੇਖਣਾ ਪਊਗਾ। ਇੱਕ ਤਾਂ ਉਹ ਕਿਸਾਨ ਨੇ ਜਿਹਨਾਂ ਕੋਲ ਪ੍ਰੋਡਕਸ਼ਨ ਹੈ ਮਾਰਕੀਟ 'ਚ ਲਿਜਾਣ ਲਈ, ਇੱਕ ਉਹ ਕਿਸਾਨ ਨੇ ਜਿਹੜੇ ਆਪਦੇ ਖਾਣ ਪੀਣ ਲਈ ਉਹ ਮਸਾਂ ਪ੍ਰੋਡਿਊਸ ਕਰ ਰਹੇ ਨੇ। ਖੇਤ ਮਜ਼ਦੂਰ ਉਹਨਾਂ ਕੋਲ ਤਾਂ ਉਤਪਾਦਨ ਦਾ ਸਾਧਨ ਹੈ ਕੋਈ ਨਹੀਂ, ਆਪਦੀ ਲੇਬਰ ਸਿਵਾਏ ਵੇਚਣ ਤੋਂ ਸਿਵਾਏ, ਇਹੀ ਹਾਲ ਪੇਂਡੂ ਕਾਰੀਗਰਾਂ ਦਾ ਹੈਗਾ। ਇਸ ਲਈ ਜਿਹੜੀ MSP ਹੈ, MSP ਤਾਂ ਕਿਸਾਨਾਂ ਲਈ ਘੱਟੋ ਘੱਟ ਜ਼ਰੂਰੀ ਹੈ, ਇਹਦੇ ਨਾਲ ਹੋਰ ਬਹੁਤ ਕੁਛ ਕਰਨਾ ਪਊਗਾ ਕਿ ਉਹਨਾਂ ਦਾ ਇੱਕ ਆਮਦਨ ਦਾ ਘੱਟੋ ਘੱਟ ਪੱਧਰ ਸਰਕਾਰ ਅਸ਼ੋਰ ਕਰੇ। ਤੁਸੀਂ ਵਾਜਬ ਫਰਮਾ ਰਹੇ ਹੋ ਸਰ ਵੀ ਜਿਹੜਾ ਉਹਨਾਂ ਦਾ ਪੱਧਰ ਹੈ ਹੋਰ ਤਰੀਕੇ ਨਾਲ ਸੁਧਾਰਨਾ ਪਊਗਾ, ਅਤੇ ਕਰਜ਼ੇ 'ਤੇ ਲੀਕ ਮਾਰਨਾ ਵੀ ਠੀਕ ਨਹੀਂ ਹੈ ਫਿਰ ਡਾਕਟਰ ਗਿਆਨ ਸਿੰਘ? ਅੱਜ ਕਰਜ਼ੇ 'ਤੇ ਲੀਕ ਮਾਰ ਦਿਓਗੇ, ਕੱਲ੍ਹ ਨੂੰ ਫਿਰ ਕਰਜ਼ਾ ਚੁੱਕੂਗਾ ਕਿਸਾਨ, ਖੇਤ ਮਜ਼ਦੂਰ। ਇਹ ਦੇਖੋ ਜਿਹੜਾ ਹੈਗਾ, ਜਿਹੜਾ ਅਸੀਂ ਆਰਥਿਕ ਵਿਕਾਸ ਦਾ ਮਾਡਲ ਅਪਣਾਇਆ ਹੈ, ਉਹਦੇ ਵਿੱਚ ਲਕੀਰ ਜਾਂ ਵੱਡੀ ਮਾਰੀ ਜਾਂਦੀ ਹੈ ਜਦ ਤੱਕ ਕਿਸੇ ਨੂੰ ਕੋਈ ਦੁੱਖ ਨਹੀਂ ਹੁੰਦਾ, ਜਾਂ ਕਾਰਪੋਰੇਟ ਸੈਕਟਰ ਦੇ ਜਾਂ ਸਰਮਾਏਦਾਰ ਖੇਤਰ ਦੇ ਕਰਜ਼ੇ ਮਾਫ਼ ਹੁੰਦੇ ਨੇ 14 ਲੱਖ ਕਰੋੜ ਤੋਂ 15 ਲੱਖ ਕਰੋੜ ਰੁਪਏ ਦੇ, ਉਹਨਾਂ ਨੂੰ ਬੜੇ ਆਸਾਨੀ ਨਾਲ ਲੈ ਲਿਆ ਜਾਂਦੇ ਅਤੇ ਇਕਨੋਮਿਕ ਗਰੋਥ ਲਈ ਹੈਲਪਫੁੱਲ ਦੱਸ ਦਿੱਤਾ ਜਾਂਦਾ ਹੈਗਾ, ਉਹਨੂੰ ਰਾਈਟ ਆਫ ਦਾ ਨਾਂ ਵੀ ਦੇ ਦਿੱਤਾ ਜਾਂਦਾ, ਉਹਦੇ ਲਈ ਆਰਗੂਮੈਂਟ ਘੜੇ ਜਾਂਦੇ ਨੇ। ਪਰ ਜਿਹੜਾ ਇਹ ਥੋੜ੍ਹਾ ਜਿਹਾ ਕਰਜ਼ਾ, ਇਸ ਤੋਂ ਕਿਤੇ ਵੱਧ ਜਿਹੜੇ ਹੈਗੇ ਲੁਪਤ ਟੈਕਸ ਨੇ ਜਿਹੜੇ OECD ਨੇ ਮੈਂਸ਼ਨ ਕੀਤੇ ਨੇ, ਇਹ 16 ਸਾਲਾਂ 'ਚ 45 ਲੱਖ ਕਰੋੜ ਰੁਪਏ ਦੇ ਇਹ ਘੱਟ ਕੀਮਤਾਂ ਦੇ ਕੇ ਜਾਂ ਹੋਰ ਕਾਰਨਾਂ ਕਰਕੇ, ਇਹ ਉਹ ਤਾਂ ਬਹੁਤ ਵੱਡੀ ਕਿਸਾਨਾਂ ਦਾ ਜਿਹੜਾ ਹੈਗਾ ਇਹ ਸਰਕਾਰ ਵੱਲ ਪੈਸਾ ਹੈਗਾ, ਕਿਉਂਕਿ ਪ੍ਰੋਕਿਓਰਮੈਂਟ ਮੇਨਲੀ ਸਰਕਾਰ ਦੀ ਉਹ ਸੀ। ਇਸ ਲਈ ਜਿਹੜੇ ਕਰਜ਼ਾ ਮੁਆਫੀ ਹੈ, ਕਰਜ਼ਾ ਮੁਆਫੀ ਨਹੀਂ ਹੋਣੀ ਚਾਹੀਦੀ, ਕਰਜ਼ਾ ਮੁਕਤੀ ਹੋਣੀ ਚਾਹੀਦੀ ਹੈ। ਕਿਸਾਨ ਇਹ ਉਧਾਰ ਲੈਣ ਲੋਨ, ਪਰ ਉਹ ਉਹਨਾਂ ਦੀ ਆਮਦਨ ਨਹੀਂ ਹੋਵੇ ਕਿ ਉਹਨਾਂ ਨੂੰ ਮੋੜਨ ਦੀ ਸਥਿਤੀ ਵਿੱਚ ਹੋਣ, ਉਹ ਕਰਜ਼ਾ ਬਣੇ ਹੀ ਨਾ। ਰੌਲਾ ਤਾਂ ਇੱਥੇ ਹੈਗਾ। ਤੁਸੀਂ ਨਹੀਂ, ਤੁਸੀਂ ਕਰਜ਼ੇ ਤੇ ਲੀਕ ਮਾਰਨਾ ਠੀਕ ਮੰਨਦੇ ਹੋ ਸਰ? ਤੁਸੀਂ ਕਾਰਪੋਰੇਟਸ ਦਾ ਹਵਾਲਾ ਦਿੰਦੇ ਹੋ। ਹਾਂ ਦੇਖੋ ਜੀ, ਮੈਂ ਜਿਹੜੀ ਗੱਲ ਕਹਿਣਾ, ਕਰਜ਼ੇ ਤੇ ਤਾਂ ਲੀਕ ਮਾਰਨੇ ਹੀ ਮਾਰਨੀ ਹੈ, ਮੁੜ ਕੇ ਕਰਜ਼ਾ ਨਾ ਹੋਵੇ, ਉਹਨਾਂ ਦੀ ਆਮਦਨ ਇੰਨੀ ਹੋਵੇ ਕਿ ਉਹ ਉਧਾਰ ਲੈ ਕੇ ਉਹਦਾ ਕੰਮ ਚਲਾਉਣ, ਉਧਾਰ ਮੋੜ ਸਕਣ। ਚਲੋ ਮੈਂ ਆ ਰਿਹਾ ਸਰ, ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਬਾਕੀ ਪੈਨਲਿਸਟ ਕੋਲ ਵੀ ਜਾਊਂਗਾ। ਇਹ ਉਹ ਮਹਿਮਾਨ ਨੇ ਜਿਨ੍ਹਾਂ ਤੋਂ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਅੱਜ ਮਿਲਣਗੇ। ਵਾਪਸ ਆ ਰਹੇ ਹਾਂ।
ਮੁੜ ਤੋਂ ਤੁਹਾਡਾ ਸਵਾਗਤ ਤੇ ਵੱਡਾ ਸਵਾਲ ਅਸੀਂ ਪੁੱਛ ਰਹੇ ਕਿਸਾਨ ਧਿਰਾਂ ਦੀਆਂ 10 ਮੰਗਾਂ ਚੋਂ ਕਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਨੂੰ ਕਸੂਤਾ ਫਸਾਇਆ। ਪ੍ਰੋਫੈਸਰ ਭੱਟੀ, ਮੈਂ ਸਰ ਚੌਥੀ ਤੇ ਪੰਜਵੀਂ ਡਿਮਾਂਡ ਬਾਰੇ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦਾ। ਇੱਕ ਤਾਂ ਭਾਰਤ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਆਵੇ ਤੇ ਇੱਕ ਕਿਸਾਨਾਂ ਖੇਤ ਮਜ਼ਦੂਰਾਂ ਲਈ ਪੈਨਸ਼ਨ ਯੋਜਨਾ, ਤੁਹਾਡਾ ਇਹਨਾਂ ਤੇ ਕੀ ਜਵਾਬ ਹੋਊਗਾ ਸਰ? ਦੇਖੋ, ਗੱਲ ਅਸਲ ਦੇ ਵਿੱਚ ਇਹ ਕਿ ਇਹ ਮੇਰੀ ਨਾ ਆਵਾਜ਼ ਪਹੁੰਚ ਗਈ ਜੀ ਤਾਂ ਕਰ ਦੇਣੇ ਸੈਟ ਸਰ, PCR ਥੋੜਾ ਧਿਆਨ ਦਿਓ। ਹਾਂਜੀ ਹਾਂਜੀ, ਇਹ ਹੈ ਕਿ ਜਿਹੜਾ ਮਤਲਬ ਸਵਾਮੀਨਾਥਨ ਜੀ ਨੇ ਜਿਹੜਾ ਕਿਹਾ ਸੀ ਕਿ ਸਸਟੇਨੇਬਿਲਟੀ ਹੈ ਜਿਹੜੀ ਕਿਸਾਨਾਂ ਦੇ ਵਿੱਚ, ਅਸਲ 'ਚ ਪੈਨਸ਼ਨ ਦਾ ਤਾਂ ਮਸਲਾ ਉਹ ਹੈ ਜਿਹੜੀ WTO ਹੈ, ਟ੍ਰੇਡ ਆਰਗੇਨਾਈਜੇਸ਼ਨ ਹੈ, ਤੇ ਸਾਡਾ ਇੰਡੀਆ ਉਹਦੇ ਲਈ ਸਿਗਨੇਟਰੀ ਹੈ, ਬਹੁਤ ਸਾਰੇ ਮੁਲਕ ਹੈਗੇ ਨੇ। ਸਿੰਘ ਹੋਰਾਂ ਵਾਲੀ ਗੱਲ ਠੀਕ ਹੈ, ਪੈਸਾ ਵਾਲੀ, ਕਿ ਜਿਹੜਾ ਮਾਡਲ ਹੈ ਇਸ ਦੇ ਵਿੱਚ, ਅਸੀਂ ਜਿਹੜਾ ਡਿਵੈਲਪਮੈਂਟ ਦਾ ਸੋ ਕਾਲਡ ਮਾਡਲ ਬਣਾਇਆ, ਜਿਹਦੇ 'ਚ ਅਸੀਂ ਫਸਟ ਵਰਲਡ, ਸੈਕਿੰਡ ਵਰਲਡ, ਥਰਡ ਵਰਲਡ ਆਪੇ ਹੀ ਬਣਾ ਲਏ ਵੈਸਟ ਵਾਲਿਆਂ ਨੇ, ਉਹਦੇ ਵਿੱਚ ਅਸੀਂ ਐਗਰੀਕਲਚਰ ਨੂੰ ਬੇਸਿਕਲੀ ਇੰਡਸਟਰੀ ਦਾ ਹਿੱਸਾ ਬਣਾਉਣਾ ਚਾਹੁੰਦੇ ਹਾਂ, ਜਾਂ ਉਹਨੂੰ ਇੰਡਸਟਰੀਅਲ ਐਗਰੀਕਲਚਰ ਬਣਾਉਣਾ ਚਾਹੁੰਦੇ ਹਾਂ, ਜਾਂ ਉਹਨੂੰ ਮੈਕਨਾਈਜ਼ ਕਰਕੇ ਮਤਲਬ ਹਿਊਮਨ ਬੀਇੰਗ ਦਾ ਜਿਹੜਾ ਅਤੇ ਨੇਚਰ ਦਾ ਰੋਲ ਚੁਕਾ ਰਹੇ ਹਾਂ ਅਸਲ ਦੇ ਵਿੱਚ। ਉਹਦੇ 'ਚ ਹੋ ਕੀ ਰਿਹਾ, ਤੁਸੀਂ ਇੱਕ ਗੱਲ ਬੜੀ ਸਿੰਪਲ ਜੀ ਸਮਝਣ ਦੀ ਗੱਲ ਹੈ ਕਿ ਪ੍ਰਾਇਮਰੀ ਪ੍ਰੋਡਕਸ਼ਨ ਹੈ ਜਿਹੜੀ, ਨਾ ਵਰਕਰ ਕਰਦਾ ਹੈ ਜਾਂ ਕਿਸਾਨ ਕਰਦਾ, ਦੂਜੇ ਦਾ ਪ੍ਰਾਇਮਰੀ ਪ੍ਰੋਡਕਟ ਹੈ ਹੀ ਨਹੀਂ, ਉਹਦਾ ਉਹਦਾ ਡਿਸਟ੍ਰੀਬਿਊਟਰ ਨੇ, ਇੱਕ ਨੇ ਪ੍ਰੋਡਿਊਸ ਕੀਤੀ ਹੈ, ਉਹਨੂੰ ਅੱਗੇ ਕਰਨ ਵਾਲਿਆਂ ਦਾ 90% ਹਿੱਸਾ ਤਾਂ ਉਹ ਲੈ ਜਾਂਦੇ। ਜਦੋਂ ਪ੍ਰਾਈਸ ਡਿਟਰਮਿਨ ਹੁੰਦੀ ਹੈ ਕਿਸੇ ਚੀਜ਼ ਦੀ, ਮਾਰਕੀਟ ਇਕੋਨੋਮੀ ਦੇ ਹਿਸਾਬ ਦੇ ਨਾਲ ਤੁਸੀਂ ਦੇਖੋਗੇ, ਪ੍ਰਾਇਮਰੀ ਪ੍ਰੋਡਿਊਸਰ ਵੀ ਅਲਟੀਮੇਟਲੀ ਐਂਡ ਯੂਜ਼ਰ ਵੀ, ਉਹਨੇ ਰਿਸੀਵਿੰਗ ਐਂਡ ਦੇ ਨੇ, ਵਿਚਾਲੇ ਜਿਹੜਾ ਐਡਾ ਵੱਡਾ ਸੀ ਸਾਧਨ ਖੜਾ ਕੀਤਾ ਹੋਇਆ ਸੋ ਕਾਲਡ ਕਾਰਪੋਰੇਟ ਕਰ ਰਹੇ ਨੇ, ਇਹ WTO ਦਾ ਮਾਡਲ ਹੈ ਇਸ ਦੇ ਵਿੱਚ। ਸੋ ਇਹਦੇ ਵਿੱਚ ਬਾਹਰ ਆਉਣਾ ਤਾਂ ਬਣਦਾ ਹੀ ਹੈ ਤੇ ਐਗਰੀਕਲਚਰ ਜਿਹੜਾ। ਇੱਕ ਚੀਜ਼ ਦੱਸੋ ਸਰ, ਜਦੋਂ ਅਸੀਂ ਵਰਲਡ ਬੈਂਕ ਤੋਂ ਕਰਜ਼ੇ ਲੈਣੇ ਆ ਜਾਂ ਅਸੀਂ ਵਿਕਾਸ ਲਈ ਉੱਥੋਂ ਫੰਡਸ ਲੈਣੇ ਆ ਸਰ, ਉਦੋਂ ਅਸੀਂ ਇਹ ਡਿਮਾਂਡ ਕਰਦੇ ਹੋਏ WTO ਚੋਂ ਬਾਹਰ ਆ ਜਾਓ, ਸਰ ਇਹ ਪੋਸੀਬਲ ਹੈ? ਇਹ ਕਰਜ਼ੇ ਅਸੀਂ ਕਿਉਂ ਲੈਂਦੇ ਹਾਂ ਜੀ, ਉਹਨਾਂ ਤੋਂ ਉਹਨਾਂ ਕੋਲ ਪੈਸਾ ਕਿੱਥੋਂ ਆ ਜਾਂਦਾ? ਏਸ਼ੀਆ ਤੇ ਅਫਰੀਕਾ ਦੀਆਂ ਜੇ ਤੁਸੀਂ ਮਤਲਬ ਬੇਸਿਕ ਜਿਹੜੇ ਉਹਨਾਂ ਦੇ ਰਿਸੋਰਸਿਸ ਨੇ ਦੇਖੋਗੇ, ਇਹ ਲੁੱਟ ਕੇ ਹੀ ਉਹਨਾਂ ਨੇ ਬਣਾਏ ਨੇ, ਅਸੀਂ ਉਹਦੇ ਉੱਪਰ ਐਵੇਂ ਟਰਮੀਨੋਲੋਜੀ ਦੇ ਮਤਲਬ ਪਰਦੇ ਪਾ ਕੇ ਬੇਸਿਕਲੀ ਇਹ ਲੁੱਟ ਤੰਤਰ ਦੇ ਉੱਪਰ ਸਾਰਾ ਖੜਾ ਹੈ WTO ਦਾ ਜਿਹੜਾ ਸਿਸਟਮ ਹੈ। ਕਿੱਥੋਂ ਲੈ ਆਏ ਨੇ ਉਹ ਪੈਸੇ ਜਿਹੜੀਆਂ ਗਰਾਂਟਾਂ ਸਾਨੂੰ ਦੇ ਰਹੇ ਨੇ? ਉਹਨਾਂ ਮੁਲਕਾਂ ਦੀ ਤੁਸੀਂ ਮਤਲਬ ਲੈਂਡ ਦੇਖੋ, ਉਹਨਾਂ ਮੁਲਕਾਂ ਦੇ ਸੀਜ਼ਨ ਦੇਖੋ, ਉਹਨਾਂ ਦੀ ਪ੍ਰੋਡਕਟੀਵਿਟੀ ਦੇਖੋ, ਉਹਨਾਂ ਦਾ ਏਸ਼ੀਆ ਤੇ ਅਫਰੀਕਾ ਨਾਲ ਹੈ ਕੋਈ ਮੇਲ? ਉਹ ਕਿਉਂਕਿ ਸਦੀਆਂ ਤੋਂ ਲੁੱਟ ਰਹੇ ਨੇ ਉਹ, ਇਸ ਕਰਕੇ ਲੁੱਟ ਕੇ ਉਹਨਾਂ ਨੇ ਆਪਣੇ ਉਹ ਪ੍ਰੈਸਪਟੀ ਤੁਸੀਂ ਕਹਿ ਰਹੇ ਹੋ ਸਦੀਆਂ ਤੋਂ ਲੁੱਟ ਰਹੇ ਆ, ਅਸੀਂ ਉਹਨਾਂ ਦੇ ਗ੍ਰਿਪ ਵਿੱਚ ਸਰ ਫਸੇ ਕਿਵੇਂ ਫਿਰ? ਅਸੀਂ ਇਸ ਕਰਕੇ ਫਸੇ ਕਿਉਂਕਿ ਸਾਡੇ ਵੀ ਜਿਹੜੇ ਇੱਥੇ ਲੁਟੇਰੇ ਸੀਗੇ ਅਸਲ ਵਿੱਚ ਉਹਨਾਂ ਨਾਲ ਰਲ ਗਏ। ਅੰਗਰੇਜ਼ ਤੁਹਾਡਾ ਖਿਆਲ ਹੈ ਐਵੇਂ ਰਾਜ ਕਰ ਗਏ ਨੇ ਇੱਥੇ, ਕੀ ਕਰਨ ਆਏ ਸੀ ਉਹ, ਕਿਹੜੀ ਜੁਗਤ ਸੀ ਉਹਨਾਂ ਕੋਲ? ਮੈਂ ਤੁਹਾਨੂੰ ਅੱਜ ਦੀ ਡੇਟ 'ਚ ਮੈਂ ਚੈਲੰਜ ਕਰਦਾ ਕਿ ਤੁਸੀਂ ਕਿਸੇ ਵੀ ਇੰਡੀਆ ਦਾ ਕੋਈ ਕਿਸਾਨ ਫੜ ਲਓ ਤੇ ਜਿਹੜੇ ਸਾਡੇ ਵੱਡੇ ਕਾਰਪੋਰੇਟ ਨੇ ਅੰਬਾਨੀ ਅਡਾਨੀ, ਉਹਨਾਂ ਨੂੰ ਇੱਕੋ ਜਿੰਨੀ ਜ਼ਮੀਨ ਅਲੋਟ ਕਰ ਦਿਓ ਇੱਕ ਪਿੰਡ ਦੇ ਵਿੱਚ, ਉਨੇ ਹੀ ਸਾਧਨ ਦੇ ਦਿਓ, ਉਹ ਕਿਸਾਨ ਉਹਨਾਂ ਨੂੰ ਬੈਟਰ ਖੇਤੀ ਕਰਕੇ ਦਿਖਾ ਦਊਗਾ। ਅਸੀਂ ਉਹਨੂੰ ਕਹਿੰਦੇ ਵੀ ਉਹਦੇ ਮੁਕਾਬਲੇ ਵਪਾਰ ਕਰੇ। ਅਸੀਂ ਜਿਹੜੀਆਂ ਕੁਛ ਸਕਿੱਲਸ ਨੇ, ਵਪਾਰਕ ਸਕਿੱਲਸ ਨੇ, ਜਿਹਨਾਂ ਨੂੰ ਉੱਦਮੀ ਕਹਿ ਰਹੇ ਹਾਂ, ਇੰਟਰਪ੍ਰੈਨਰ ਕਹਿ ਰਹੇ ਹਾਂ ਜਾਂ ਮੈਨੇਜਰੀਅਲ ਸਕਿੱਲਸ ਨੇ, ਉਹਨਾਂ ਦੇ ਉੱਪਰ ਇੰਨਾ ਪ੍ਰੀਮੀਅਮ ਦਿੱਤਾ ਹੋਇਆ ਹੈ। ਤੁਸੀਂ ਕਦੇ ਕਿਸੇ ਕਾਰਪੋਰੇਟ ਨੂੰ ਮੰਗ ਕਰਦੇ ਦੇਖਿਆ ਸਾਡਾ ਕਰਜ਼ਾ ਮਾਫ਼ ਕਰੋ? ਕਦੇ ਧਰਨਾ ਲਾਉਂਦੇ ਦੇਖਿਆ? ਕਦੇ ਕਿਸੇ ਵਪਾਰ ਮੰਡਲ ਦਾ ਮਤਾ ਦੇਖਿਆ ਤੁਸੀਂ? ਤੁਸੀਂ ਇੱਕ ਬੜਾ ਵੱਡਾ ਪੁਆਇੰਟ ਚੁੱਕਿਆ ਪ੍ਰੋਫੈਸਰ ਭੱਟੀ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਾਰਪੋਰੇਟ ਨਾਲੋਂ ਕਿਸਾਨ ਜ਼ਿਆਦਾ ਉੱਦਮੀ ਹੈ। ਮੈਂ ਉਹੀ ਕਹਿ ਰਿਹਾ ਗੱਲ, ਉਹਨੂੰ ਅਸੀਂ ਉੱਦਮੀ ਕਹੀ ਜਾ ਰਹੇ ਹਾਂ। ਤੁਸੀਂ ਬਰਾਬਰ ਕਰਾ ਕੇ ਦੇਖੋ ਨਾ, ਲੈਵਲ ਗਰਾਊਂਡ ਦੇ ਉੱਪਰ ਘਟਾ ਕੇ ਦੇਖੋ, ਫਿਰ ਪਤਾ ਲੱਗਦਾ। ਚਲੋ, ਇੱਕ ਤੁਸੀਂ ਹੋਰ ਬੜਾ ਮਹੱਤਵਪੂਰਨ ਪੁਆਇੰਟ ਤੁਸੀਂ ਚੱਕਿਆ ਸਰ, ਮੈਂ ਉਹ ਸਵਾਲ ਪ੍ਰੋਫੈਸਰ ਸੇਖੋ ਤੋਂ ਲੈਣਾ। ਪ੍ਰੋਫੈਸਰ ਸੇਖੋ, ਇਹਨਾਂ ਨੇ ਇੱਕ ਬੜਾ ਵਧੀਆ ਪੁਆਇੰਟ ਕਿਹਾ, ਕਹਿੰਦੇ ਵੀ ਕਾਰਪੋਰੇਟਸ ਨੂੰ ਕਦੇ ਧਰਨਾ ਮਾਰਦਿਆਂ ਦੇਖਿਆ ਸਰ? ਸੇਖੋ ਸਾਹਿਬ, ਉਹ ਕਿਉਂ ਨਹੀਂ ਮਾਰਦੇ ਧਰਨਾ ਸਰ? ਜਿਹਦੇ ਢਿੱਡ 'ਚ ਪੀੜ ਹੋਊਗੀ ਉਹ ਹੀ ਡਾਕਟਰ ਕੋਲ ਜਾਊਗਾ ਨਾ, ਜਦੋਂ ਦਰਦ ਹੋਊਗੀ। ਅਸੀਂ ਇਹਨੂੰ ਟੋਟੈਲਿਟੀ 'ਚ ਕਿਉਂ ਨਹੀਂ ਦੇਖਦੇ? ਅਸੀਂ ਜਿਹੜੀ ਕਿਸਾਨੀ ਹੈਗੀ ਆ, ਛੋਟੀ ਕਿਸਾਨੀ ਆ, ਇਹਦੀ ਕੰਟਰੀਬਿਊਸ਼ਨ ਮੈਂ ਥੋੜ੍ਹਾ ਪਿੱਛੇ ਲਿਜਾਣਾ ਚਾਹੁੰਦਾ ਵਾਂ। ਜਵਾਨ ਤਾਂ ਹੈਗਾ ਸੀ, ਜੈ ਕਿਸਾਨ ਕਿਉਂ ਬੋਲਿਆ ਸੀਗਾ, ਲਾਲ ਬਹਾਦਰ ਸ਼ਾਸਤਰੀ ਨੇ ਬੋਲਿਆ ਸੀਗਾ 1960 ਦੇ ਵਿੱਚ। ਮੇਰੇ ਦੋ ਕਲੀਗ, ਬਹੁਤ ਲਰਨਡ ਕਲੀਗ ਬੈਠੇ ਆ, ਕੀ ਹਾਲ ਸੀ ਦੇਸ਼ ਦਾ? ਸੈਲਗ ਹੈਰੀਸਨ ਕੀ ਕਹਿੰਦਾ ਸੀਗਾ? ਤੁਸੀਂ ਚੀਨ ਹਾਰ ਗਏ, ਪਾਕਿਸਤਾਨ ਨਾਲ ਬਰਾਬਰ ਰਹਿ ਗਏ, ਡਰੋਟ ਆ ਗਈ, PL-480 ਆ ਗਿਆ, ਕਾਂਗਰਸ ਵੀਕ ਹੋ ਗਈ, ਅਤੇ ਲੱਗਾ ਕਿ ਇਹ ਹੁਣ ਇਹਦਾ ਜਿਹੜਾ ਤਾਣਾ ਬਾਣਾ ਜਿਹੜਾ ਸਿਸਟਮ ਆ ਨਾ, ਜਿਹੜੀ ਅੱਜ ਕਹਿੰਦੇ ਆ ਦੇਸ਼ ਦੀ ਯੂਨਿਟੀ ਆ, ਇੰਟੈਗ੍ਰਿਟੀ ਆ, RAF ਨਾਲ ਹੁੰਦੀ ਆ, ਫੌਜਾਂ ਲਾ ਕੇ ਹੁੰਦੀ ਆ, ਉਹਨੂੰ ਮੇਨਟੇਨ ਕਰਨ ਦੇ ਵਿੱਚ ਕਿਸਾਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ।
ਜਦੋਂ ਗ੍ਰੀਨ ਰੈਵੋਲੂਸ਼ਨ ਆਇਆ ਹੈ, ਗ੍ਰੀਨ ਰੈਵੋਲੂਸ਼ਨ ਤੋਂ ਆਉਣ ਦੇ ਨਾਲ ਸਿਰਫ ਇਹਨੇ ਇਕਨੋਮਿਕ ਜਿਹੜੀ ਗਰੋਥ ਨਹੀਂ ਲਿਆਂਦੀ, ਇਹਨੇ ਪੋਲੀਟੀਕਲ ਸਟੇਬਿਲਿਟੀ ਲਿਆਂਦੀ ਹੈ। ਸੈਂਟਰ ਗਵਰਨਮੈਂਟ ਜਿਹੜੀ 71 ਦੀ ਵਾਰ ਦੇ ਡਿਸਿਸਿਵਲੀ ਉਹਦੇ ਵਿੱਚ ਪਾਰਟਿਸਪੇਟ ਕੀਤਾ, ਅੰਡਰਗਰਾਊਂਡ ਨਿਊਕਲੀਅਰ ਐਕਸਪਲੋਜ਼ਨ ਕੀਤਾ ਹੈ, ਪਰ ਵਸਾਰਿਆ ਸਾਰਿਆਂ ਨੇ। ਜਿੱਦਾਂ ਭੱਟੀ ਸਾਹਿਬ ਵੀ ਕਹਿ ਰਹੇ ਆ, ਉਹ ਕਹਿ ਰਹੇ ਆ ਕਿ ਜਿਹੜਾ ਰੂਰਲਰ ਹੈਗੇ ਆ, ਇਹਦਾ ਕਰੈਕਟਰ ਕੀ ਆ, ਕਲਾਸ ਕਰੈਕਟਰ ਕੀ ਹੈਗਾ, ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ, ਇਹ ਤਾਂ ਉਹਨਾਂ ਲਈ ਤਾਂ ਕੀੜੇ ਮਕੌੜੇ ਆ। ਖਾਸ ਕਰਕੇ ਪਿਛਲੇ 10 ਸਾਲਾਂ ਤੋਂ ਜਦੋਂ ਦੀ ਇਹ ਨਰਿੰਦਰ ਮੋਦੀ ਦੀ ਸਰਕਾਰ ਆਈ ਆ, ਇਹ ਸਰਕਾਰ ਦਾ ਤੇ ਕੀ ਏਜੰਡਾ ਕੀ ਆ। ਇਸ ਤਰੀਕੇ ਦੇ ਨਾਲ ਉਹ 3 ਕਾਨੂੰਨ ਲਿਆ ਕੇ ਇਹ ਟੋਟਲੀ ਦਲੀਆ ਮਲੀਆ ਕਰਨਾ ਚਾਹੁੰਦਾ ਸੀਗਾ, ਕਾਰਪੋਰੇਟੇਸ਼ਨ ਕਰਨਾ ਚਾਹੁੰਦਾ ਸੀ। ਚਲੋ ਮੈਂ ਤੁਹਾਡੀ ਗੱਲ ਮੰਨ ਲਈ। ਜਿਹੜਾ ਮਾਡਲ ਦੁਨੀਆ 'ਚ ਫੇਲ ਹੋ ਗਿਆ ਕਾਰਪੋਰੇਟ ਐਗਰੀਕਲਚਰ ਦਾ, ਉਹ ਮਾਡਲ ਜਿਹੜਾ ਹੈਗਾ ਸੀਗਾ ਜਿੱਥੇ ਬਹੁਤ ਘੱਟ ਲੋਕ ਡਿਪੈਂਡੈਂਟ ਸੀਗੇ, ਉਹ ਮਾਡਲ ਜਿਹੜਾ ਤੁਸੀਂ ਇੱਥੇ ਲਿਆਉਣ ਡੇ ਜੋ, ਮੇਰਾ ਕਹਿਣ ਤੋਂ ਭਾਵ ਇਹ ਹੈਗਾ ਵਾ ਕਿ ਸਾਨੂੰ ਇਹ ਤਾਂ ਤੁਸੀਂ ਗੱਲ ਕਰ ਰਹੇ ਜੋ, ਮੰਗਾਂ ਉਸ ਫਰੇਮਵਰਕ 'ਚ ਆਉਂਦੀਆਂ ਵਾ ਜਿਸ ਫਰੇਮਵਰਕ ਦੇ ਵਿੱਚ ਇਸ ਵੇਲੇ ਕਿਸਾਨੀ ਫਸੀ ਪਈ ਆ, ਔਰ ਜਿਸ ਤਰੀਕੇ ਨਾਲ ਫਸੀ ਪਈ ਆ। ਤੁਸੀਂ ਜਿਹੜਾ ਜਿਹੜਾ ਕੁਐਸਚਨ ਕਰਦੇ ਆ ਵੀ 71 ਨੂੰ ਬੇਸ ਈਅਰ ਲੈ ਲਓ, ਉਦੋਂ ਫਸਲਾਂ ਦੀਆਂ ਕੀਮਤਾਂ ਕੀ ਸੀਗੀਆਂ, 1 ਕਿਲੋ ਕਣਕ ਵੇਚ ਕੇ ਤੇ 1 ਲੀਟਰ ਡੀਜ਼ਲ ਲਿਆ ਕੇ 2 ਪੈਸੇ ਫਿਰ ਬਚ ਜਾਂਦੇ ਸੀਗੇ, ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ। ਇੱਕ ਐਗਜ਼ਾਮਪਲ ਹੈਗੀ ਇਸ ਤਰੀਕੇ ਨਾਲ, ਇਗਨੋਰ ਹੋਇਆ ਕਿਸਾਨ, ਇਗਨੋਰ ਹੋਇਆ ਕਿਸਾਨ ਨੂੰ ਟੇਕਨ ਫਾਰ ਗ੍ਰਾਂਟਡ ਲੈ ਲਿਆ ਗਿਆ, ਕਿਸਾਨ ਨੂੰ ਸਿਰਫ ਤੇ ਸਿਰਫ ਕੰਜ਼ਿਊਮਰ ਦੇ ਹਿੱਤ ਨੂੰ ਜਾਂ ਆਪਣੀ ਬੱਲੇ ਬੱਲੇ ਜਾਂ ਫਰੀਬੀਜ਼ ਲਈ ਜਾਂ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਸਾਰਾ ਉਹ ਏਜੰਡਾ ਲੱਦਿਆ ਗਿਆ, ਚਾਹੇ ਉਹ WTO ਵਾਲਾ ਸੀਗਾ, ਚਾਹੇ ਉਹ ਇੰਟਰਨਲ ਸੀਗਾ, ਚਾਹੇ ਉਹ ਕਾਰਪੋਰੇਟ ਸੀਗਾ, ਜਾਂ ਜੋ ਵੀ ਕੁਝ ਹੈਗਾ ਸੀਗਾ। ਮੈਂ ਇੱਕ ਹੋਰ ਜਿਹੜੀ ਐਗਜ਼ਾਮਪਲ ਦੇ ਵਿੱਚ ਦੇਣੀ, ਪ੍ਰਸੇਖੋ ਤੁਸੀਂ ਪਿਛਲੀ ਸਰਕਾਰ ਨੂੰ UPA ਨੂੰ ਤੁਸੀਂ ਕਾਰਪੋਰੇਟਸ ਦੇ ਘੇਰੇ ਚੋਂ ਬਾਹਰ ਕਰਦੇ ਪਏ ਹੋ ਸਰ। ਸਵਾਮੀਨਾਥਨ ਕਮਿਸ਼ਨ, ਸਵਾਮੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤਾਂ ਉਹਨਾਂ ਕੋਲ ਪਈ ਸੀ ਸਰ, 7 ਸਾਲ ਉਹ ਧੂੜ ਫੱਕਦੀ ਰਹੀ। ਮੈਂ ਇਸ ਕਰਕੇ ਨਹੀਂ ਕਰ ਰਿਹਾ ਕਿ ਉਦੋਂ ਕਿਸਾਨੀ ਨੂੰ ਇਹ ਵੰਡ ਦਿੰਦੇ ਸੀਗੇ, ਕਿਸਾਨੀ 18 ਇਸ ਦੇਸ਼ ਦੇ 18 ਸੂਬਿਆਂ ਦੇ ਵਿੱਚ ਕਿਸਾਨ ਪ੍ਰਧਾਨ ਸੂਬੇ ਆ। 2013 ਦੇ ਵਿੱਚ ਸਟੇਟ ਆਫ ਫਾਰਮਰਸ ਦੇ ਉੱਤੇ ਸਟੱਡੀ ਕਰਾਈ ਗਈ ਸੀ, ਉਹ ਸਟੱਡੀ ਦਾ ਮੈਂ ਹਿੱਸਾ ਸੀਗਾ। ਸਾਨੂੰ ਉਹ ਲੱਗਦਾ ਸੀ ਕਿ ਜਿਹੜੀ 2014 ਦੇ ਵਿੱਚ, ਕਿਉਂਕਿ ਸਵਾਮੀਨਾਥਨ ਰਿਪੋਰਟ ਆ ਜਾਂਦੀ ਹੈ 2006 ਦੇ ਵਿੱਚ, ਕਾਂਗਰਸ ਵੀ ਸੁੱਤੀ ਰਹੀ ਉਹਦੇ ਵਿੱਚੋਂ, ਮੁੜ ਕੇ ਆ ਗਿਆ ਮੋਦੀ ਸਾਹਿਬ ਨੇ ਇਹੀ ਨਾਰਾ ਦਿੱਤਾ, 50% ਆਬਾਦੀ ਆ, 15 ਕਰੋੜ ਜਿਹੜੇ ਇੱਥੋਂ ਦੇ ਜਿਹੜੇ ਫੈਮਿਲੀਸ ਹੈਗੀਆਂ ਵਾ ਉਹ ਕਿਸਾਨ ਫੈਮਿਲੀਸ ਆ। ਉਹ ਜੇ ਉਹਨੂੰ ਅਸੀਂ ਪੋਲੀਟੀਕਲ ਕਲਾਸ ਯੂਜ਼ ਕਰਦੇ ਹਾਂ, ਹੋਇਆ ਕੀ ਕਿ ਇਹਨਾਂ ਨੇ ਵੀ 10 ਸਾਲ ਉਦਾਂ ਹੀ ਕੱਢ ਦਿੱਤੇ ਗਾਲਾਂ ਕੱਢ ਕੇ। ਹੁਣ ਜਦੋਂ ਕਿਸਾਨ ਨੇ ਪਿਛਲੇ 2 ਸਾਲ ਉੱਥੇ ਸੰਘਰਸ਼ ਕੀਤਾ, ਨਵੀਂ ਕੌਂਸ਼ੀਅਸਨੈਸ ਪੈਦਾ ਹੋਈ ਆ, ਨਵੀਂ ਯੂਨਿਟੀ ਪੈਦਾ ਹੋਈ ਆ, ਨਵੇਂ ਇਸ਼ੂ ਜਿਹੜੇ ਆ ਇੱਕ ਦੂਜੇ ਦੇ ਕਲੋਜ਼ ਆਏ ਆ। ਸਰਹੱਦਾਂ ਜਿਹੜੀਆਂ ਸੀ ਪੰਜਾਬ ਹਰਿਆਣੇ ਵਾਲੀਆਂ ਨੇ, ਕੇਰਲਾ ਕਰਨਾਟਕਾ ਤੇ ਜਿਹੜੀਆਂ ਹੋਰ ਵੈਸਟ ਦੀਆਂ ਸਾਰੀਆਂ ਨੂੰ ਟੱਪ ਕੇ ਫਾਰਮਰ ਇੱਕ ਜਿਹੜੀ ਕਲਾਸ ਬਣਦੀ ਸਿਚੁਏਸ਼ਨ ਵਾਲੇ ਪਾਸੇ ਵੱਲ ਪਹੁੰਚਿਆ, ਇੱਕ ਏਜੰਡਾ ਪਾਉਣ ਵਾਲੇ ਪਾਸੇ ਪਹੁੰਚਿਆ। ਜਦੋਂ ਏਜੰਡਾ ਬਣਿਆ ਵਾ ਉਦੋਂ ਸਵਾਲ ਰੇਜ਼ ਹੋਣੇ ਸੀਗੇ ਕਿ ਸਾਡੇ ਨਾਲ ਹੀ ਧੱਕਾ ਕਿਉਂ, ਅਸੀਂ ਕਿਉਂ ਫਾਇਲ ਲਈਏ, ਅਸੀਂ ਸੁਇਸਾਈਡ ਕਿਉਂ ਕਰੀਏ, ਅਸੀਂ ਸਾਡੇ ਨਿਆਣੇ ਕਿਉਂ ਨਾ ਪੜ੍ਹ ਸਕਣ, ਅਸੀਂ ਕਿਉਂ ਨਾ ਪੜ੍ਹ ਰਹੀਏ। ਬੜਾ ਸਿੰਪਲ ਆ, MSP ਨਹੀਂ ਮਿਲਦੀ ਤੇ ਜਿਹੜਾ ਇਨਪੁਟ ਕੋਸਟ ਹੈਗੀ ਆ ਉਹ ਜਿੰਨਾ ਮਰਜ਼ੀ ਉਹ ਰੇਟ ਲਾ ਲੈਣ, ਉਹਦੇ ਵਿੱਚੋਂ ਲਾ ਕੇ ਪਾਉਣੀ ਪੈਂਦੀ ਆ। ਢਾਂਚਾਗਤ ਸਟਰਕਚਰ ਇੱਦਾਂ ਦਾ ਬਣ ਗਿਆ ਵੀ ਕਿਸਾਨ ਨਾ ਜਾਂ ਕਿਸਾਨੀ, ਈਵਨ ਮੈਂ ਹੋਰ ਗੱਲ ਕਹਿਣੀ ਚਾਹੁੰਦਾ, 10 ਏਕੜ ਵਾਲੇ ਕਿਸਾਨ ਤੋਂ ਇੱਕ ਔਰਗੇਨਾਈਜ਼ ਸੈਕਟਰ ਦੇ ਵਿੱਚ, ਪਬਲਿਕ ਸੈਕਟਰ ਦੇ ਵਿੱਚ ਜਿਹੜਾ ਸਾਡਾ ਭੈਣ ਭਰਾ 4th ਦਰਜੇ ਦਾ ਮੁਲਾਜ਼ਮ ਹੈਗਾ ਵਾ, ਉਹ ਜ਼ਿਆਦਾ ਬੈਟਰ ਪਲੇਸਡ ਹੈਗਾ ਉਹਦੀ ਐਕਸੈਸ ਉਹਦੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ, ਚੰਗੀਆਂ ਲਈ ਵੀ ਕੰਡੀਸ਼ਨ ਦੇਣ ਵਾਸਤੇ। ਮੇਰਾ ਪੁਆਇੰਟ ਇਹ ਹੈਗਾ ਕਿਸਾਨੀ ਦੇ ਮੰਗਾਂ ਨੂੰ, ਕਿਸਾਨੀ ਦੇ ਮੁੱਦਿਆਂ ਨੂੰ ਸਮਝਣ ਲਈ ਸਾਨੂੰ ਟੋਟੈਲਿਟੀ 'ਚ ਦੇਖਿਆ ਜਾਵੇ ਤੇ ਫਿਰ ਸ਼ਾਇਦ ਸਾਨੂੰ ਇਹ ਚੀਜ਼ ਸਮਝ ਆ ਜਾਵੇ। ਚਲ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਇਹਨਾਂ ਮਹਿਮਾਨਾਂ ਕੋਲ ਹੋਰ ਸਵਾਲ ਵੀ ਅਸੀਂ ਲਵਾਂਗੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਵੱਡਾ ਸਵਾਲ ਇਹ ਪੁੱਛ ਰਹੇ, ਕਿਸਾਨ ਧਿਰਾਂ ਦੀਆਂ 10 ਮੰਗਾਂ 'ਚੋਂ ਕਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਨੂੰ ਕਸੂਤਾ ਫਸਾਇਆ? ਸਰ ਤੁਸੀਂ ਤਿੰਨੇ ਮਹਿਮਾਨਾਂ ਨੇ ਬਹੁਤ ਲੰਬਾ ਦੁਨੀਆ ਨੂੰ ਵੀ ਦੇਖਿਆ ਹੋਇਆ ਅਤੇ ਵਿਦਿਆਰਥੀਆਂ ਨੂੰ ਵੀ ਬਹੁਤ ਪੜ੍ਹਾਇਆ, ਪ੍ਰੋਫੈਸਰ ਗਿਆਨ ਸਿੰਘ। ਪ੍ਰੋਫੈਸਰ ਗਿਆਨ ਸਿੰਘ, ਤੁਸੀਂ ਸਾਰੇ ਕਾਰਪੋਰੇਟ ਸੈਕਟਰ ਦੀ ਗੱਲ ਬਹੁਤ ਵੱਡੇ ਪੱਧਰ 'ਤੇ ਕਰਦੇ ਪਏ ਹੋ। ਜਿਹੜੀ ਫਸਲ ਬੀਮਾ ਯੋਜਨਾ ਸੈਂਟਰ ਗੌਰਮੈਂਟ ਕਹਿੰਦੀ ਅਸੀਂ ਬਹੁਤ
ਵਧੀਆ ਤਰੀਕੇ ਨਾਲ ਲੈ ਕੇ ਆਏ ਆ। ਖਰਾਬਾ ਹੁੰਦਾ, ਕੁਦਰਤੀ ਕਰੋਪੀ ਹੁੰਦੀ ਹੈ, ਜੋ ਮਰਜ਼ੀ ਹੋਵੇ, ਫਸਲ ਬੀਮਾ ਯੋਜਨਾ ਜਿਹੜੀ ਉਹ ਕਿਸਾਨ ਦਾ, ਖੇਤ ਮਜ਼ਦੂਰ ਦਾ ਘਰ ਭਰ ਸਕਦੀ ਹੈ। ਇਹ ਕਿਸਾਨ ਤਾਂ ਕਹਿੰਦੇ ਪਏ ਆ ਵੀ ਉਹਦੇ ਵਿੱਚ ਸੁਧਾਰ ਕੀਤਾ ਜਾਵੇ, ਇਹ ਕਿਉਂ ਪ੍ਰਸਕ ਸਾਹਿਬ? ਇਹ ਉਹ ਜ ਗੱਲ ਇਹ ਹੈ ਜੀ, ਜਿਹੜੀ ਫਸਲ ਬੀਮਾ ਯੋਜਨਾ ਹੈ, ਹਾਂਜੀ, ਜਿਹੜੀ ਫਸਲ ਬੀਮਾ ਯੋਜਨਾ ਹੈ ਉਹ 'ਚ ਕਿਸਾਨ ਨੂੰ ਕੁਛ ਪੇ ਕਰਨਾ ਪੈਣਾ। ਕਿਸਾਨ ਤਾਂ ਦੇਸ਼ ਲਈ ਅਨਾਜ ਪੈਦਾ ਕਰਦਾ, ਉਹ 'ਚ ਲਗਾਤਾਰ ਘਾਟਾ ਚੱਲਦਾ। ਜਿਸ ਤਰ੍ਹਾਂ ਮੈਂ OECD ਸਟੱਡੀ ਦੱਸੀ ਹੈ, 45 ਲੱਖ ਕਰੋੜ ਰੁਪਇਆ 16 ਸਾਲ 'ਚ ਇੰਪਲੀਸਿਟ ਟੈਕਸੇਸ਼ਨ ਹੈ। ਫਿਰ ਜੇ ਦੇਸ਼ ਲਈ ਅਨਾਜ ਪੈਦਾ ਕਰਦਾ, ਦੇਸ਼ ਦੀ ਫੂਡ ਸਿਕਿਉਰਿਟੀ ਹੈ, ਤਾਂ ਉਹ ਬੀਮੇ ਦੀ ਜਿਹੜੀ ਪ੍ਰੀਮੀਅਮ ਹੈ ਉਹ ਸਰਕਾਰ ਕਿਉਂ ਨਾ ਦੇਵੇ, ਉਹ ਕਿਸਾਨਾਂ 'ਤੇ ਕਿਉਂ ਪਵੇ? ਇਹ ਇਸ ਲਈ ਜਿਹੜੀ ਹੈ ਇਹਨੂੰ ਸੁਧਾਰਨ ਦੀ ਲੋੜ ਹੈ। ਅਤੇ ਬੀਮਾ ਚਾਹੇ ਸਰਕਾਰ ਦੇਵੇ, ਚਾਹੇ ਮਾਰਕੀਟਿੰਗ ਬੋਰਡ ਦੇਣ, ਜਾਂ ਹੋਰ ਕਿਤੋਂ ਆਵੇ, ਪਰ ਘੱਟੋ ਘੱਟ ਕਿਸਾਨਾਂ 'ਤੇ ਇਹਦਾ ਵਰਡਨ ਨਹੀਂ ਹੋਣਾ ਚਾਹੀਦਾ। ਚਲੋ ਪ੍ਰੈਸ, ਦੇਖੋ ਇੱਕ ਜਿਹੜਾ ਕਿਸਾਨ ਆਪਦੀਆਂ ਮੰਗਾਂ ਤਾਂ ਰੱਖਣ, ਪਰ ਉਹ ਇੱਕ ਮੰਗ ਇਹ ਰੱਖਦੇ ਪਏ, 10ਵੀਂ ਮੰਗ ਹੈ, ਆਦੀਵਾਸੀਆਂ ਦੇ ਅਧਿਕਾਰਾਂ 'ਤੇ ਹਮਲੇ ਰੋਕੇ ਜਾਣ। ਸਰ ਉਹਨਾਂ ਨਾਲ ਕਿਉਂ ਤੁਰ ਪਏ ਹੋ ਆਦੀਵਾਸੀਆਂ ਨਾਲ? ਆਦੀਵਾਸੀ ਕਿਸਾਨ ਆ, ਇਹ ਬਹੁਤ ਵਧੀਆ ਗੱਲ ਹੈ। ਮੈਂ ਕਹਿੰਦਾ ਵੀ ਇਹ ਜਿਹੜੀ ਮੰਗ ਹੈਗੀ ਆ, ਇਹ ਜਿਹੜਾ ਖਾਸ ਕਰਕੇ ਇਸ ਵੇਲੇ ਜੇ ਰੈਜ਼ਿਸਟੈਂਸ ਮਿਲ ਰਹੀ ਆ ਇਸ ਮੋਦੀ ਸਰਕਾਰ ਨੂੰ, ਤਾਂ ਆਦਿਵਾਸੀਆਂ ਤੋਂ ਮਿਲ ਰਹੀ ਆ। ਆਦਿਵਾਸੀ ਜਿਹੜੇ ਹੈਗੇ ਆ ਉਹ ਨੈਚੁਰਲ ਜਿਹੜੀ ਹੈਬੀਟੈਂਟ ਹੈਗੇ ਆ ਉਸ ਏਰੀਆ ਦੇ ਜਿੱਥੋਂ ਡਿਸਪਲੇਸ ਕੀਤਾ ਜਾ ਰਿਹਾ, ਵੱਡੀਆਂ ਵੱਡੀਆਂ ਕੰਪਨੀਆਂ ਕਾਰਪੋਰੇਸ਼ਨਸ ਨੂੰ ਉੱਥੇ ਲਿਆ ਕੇ ਉਹਨਾਂ ਨੂੰ ਬਾਹਰ ਧੱਕਿਆ ਜਾ ਰਿਹਾ, ਉਹਦਾ ਲਾਅ ਜਿਹੜਾ ਹੈਗਾ ਸੀ ਪ੍ਰੋਟੈਕਸ਼ਨ ਲਾਅ ਉਹਨੂੰ ਡੈਲਿਊਟ ਕੀਤਾ ਜਾ ਰਿਹਾ। ਇਸ ਕਰਕੇ ਇਹ ਜਿਹੜੀਆਂ ਮੰਗਾਂ ਤੁਸੀਂ ਦੱਸ ਰੱਖੀਆਂ ਵਾ, ਮੈਂ ਦੱਸਿਆ ਕਿ ਜਿਹੜੇ 18 ਸੂਬੇ ਆ ਜਿਹੜੇ ਸਾਡੇ ਖੇਤੀ ਪ੍ਰਧਾਨ ਸੂਬੇ ਆ, ਉਹਦੇ ਸਾਰਿਆਂ ਦੇ ਨਾਲ ਹੀ ਜਿਹੜਾ ਹੈਗਾ ਵਾ ਇਹ ਆਲ ਇਨਕਲੂਸ ਆ ਉਸ ਤਰੀਕੇ ਦੇ ਨਾਲ। ਪ੍ਰੈਸ ਦੇਖੋ ਮੈਂ ਤੁਹਾਡੇ ਤੋਂ ਤਾਂ ਜ਼ਿਆਦਾ ਡਿਟੇਲ ਥੋੜ੍ਹਾ ਸਮਝਣਾ ਚਾਹੁੰਦਾ, ਜਦੋਂ ਆਦੀਵਾਸੀਆਂ ਦੀ ਅਸੀਂ ਗੱਲ ਕਰਦੇ, ਤੁਸੀਂ ਕਹਿੰਦੇ ਉਹ ਵੀ ਕਿਸਾਨ ਹੈਗੇ ਆ, ਉਹ ਤਾਂ ਕਹਿੰਦੇ ਅਸੀਂ ਦ੍ਰੋਪਦੀ ਮੁਰਮੂ ਨੂੰ ਰਾਸ਼ਟਰਪਤੀ ਬਣਾਤਾ, ਹੁਣ ਤੁਸੀਂ ਚੁੱਪ ਕਰ ਜਾਓ ਬਸ। ਮੈਂ ਕਹਿੰਦਾ ਜ਼ਿਮੀਦਾਰ ਇੱਥੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਏ ਸੀ ਕਿ ਸਾਰੇ ਕਿਸਾਨਾਂ ਦਾ ਭਲਾ ਹੋ ਗਿਆ ਸੀ। ਮਾਇਆਵਤੀ ਆਨਰੇਬਲ ਯੂਪੀ ਦੇ ਵਿੱਚ, ਜਾਂ ਉਹ ਤੋਂ ਪਹਿਲਾਂ ਜਿਹੜੇ ਕੇ ਆਰ ਨਰਾਇਣ ਸਾਹਿਬ ਬਣੇ ਸੀਗੇ, ਜਾਂ ਉਹ ਤੋਂ ਪਹਿਲਾਂ ਹੋਰ ਵੀ ਬਣੇ ਸੀਗੇ, ਕਿ ਮਿਸਿਜ ਇੰਦਰਾ ਗਾਂਧੀ ਦੇ ਪ੍ਰਾਈਮ ਮਿਨਿਸਟਰ ਬਣਨ ਦੇ ਨਾਲ ਸਾਰੀਆਂ ਔਰਤਾਂ ਜਿਹੜੀਆਂ ਸੀ ਇੰਪਾਵਰ ਹੋ ਗਈਆਂ ਸੀਗੀਆਂ। ਚੀਜ਼ਾਂ ਨੂੰ ਬਰੋਡਰ ਪਰਸਪੈਕਟਿਵ 'ਚ ਦੇਖਣ ਦੀ ਲੋੜ ਹੈਗੀ ਆ, ਸਿਰਫ ਇਹ ਉਹ ਸਿੰਬੋਲਿਕ ਆ। ਇਹ ਜਿਹੜੀ ਪੋਲੀਟਿਕਸ ਆ ਇਹਦੇ ਵਿੱਚ ਹੀ ਧੋਖਾ ਹੈ, ਇਹੀ ਪੋਲੀਟਿਕਸ ਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਵਾ ਉਹ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਸੀ, ਸ਼ਾਇਦ ਹੁਣ ਵੀ ਹੋਊਗੀ, ਪਰ ਹੁਣ ਉਹਨੀ ਉਹ ਕਾਟ ਨਹੀਂ ਕਰਦੀ ਕਿ ਤੁਸੀਂ ਇਸ ਕਿਸਮ ਦਾ, ਇਹਨੂੰ ਤਾਂ ਜੁਮਲਾਬਾਜ਼ੀ ਵੀ ਕਹਿੰਦੇ ਆ, ਜੁਮਲਾ ਹੁੰਦਾ ਕੀ ਆ ਕਿ ਤੁਸੀਂ ਇਸ ਕਿਸਮ ਦਾ ਇੱਕ ਜੁਮਲਾ ਲਾ ਦਿਓ ਤਾਂ ਕਿ, ਕਿਉਂਕਿ ਪਰਪਸ ਜਿਹੜਾ ਹੈਗਾ ਵਾ ਉਹ ਸਿਰਫ ਤੇ ਸਿਰਫ ਤਾਕਤ ਹੈ, ਇਹ ਪੋਲੀਟੀਸ਼ੀਅਨ ਹੈ, ਇਹ ਸਿਰਫ ਕੰਸਰਨ ਹੈਗੇ ਆ ਕਿ ਕਿੱਦਾਂ ਤਾਕਤ ਨੂੰ ਹਥਿਆਉਣਾ, ਔਰ ਤਾਕਤ ਲਿਆ ਕੇ ਆਪਣੀ ਮਨ ਮਰਜ਼ੀ ਦੇ ਨਾਲ ਕਿੱਦਾਂ ਲੋਕਾਂ ਨੂੰ ਡਾਂਗ ਫੇਰਨੀ ਆ, ਤੇ ਕਿੱਦਾਂ ਕੁਝ ਲੋਕਾਂ ਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਬੈਨੀਫਿਟ ਦੇਣਾ, ਕਿਉਂਕਿ ਪਾਵਰ ਦੇਣ ਦੀ ਜਿਹੜੀ ਸ਼ਕਤੀ ਹੈਗੀ, ਡਿਸਟ੍ਰੀਬਿਊਸ਼ਨ ਆਫ ਜਿਹੜਾ ਵੈਲਿਊ ਸਿਸਟਮ ਆ ਉਹ ਤਾਕਤ ਦੇ ਨਾਲ ਆਉਂਦਾ। ਚਲੋ ਪ੍ਰੈਸ ਦੇਖੋ ਨੇ ਇੱਕ ਬੜਾ ਇੰਪੋਰਟੈਂਟ ਪੁਆਇੰਟ ਚੁੱਕਿਆ ਪ੍ਰੈਸ ਭੱਟੀ, ਉਹ ਕਹਿੰਦੇ ਵੀ ਜੁਮਲਾ, ਮੈਂ ਇਸ ਨੂੰ ਜੁਮਲੇ ਤੋਂ ਬਾਹਰ ਨਿਕਲ ਕੇ ਦੇਖਣਾ ਚਾਹੁੰਦਾ। ਚੌਧਰੀ ਚਰਨ ਸਿੰਘ ਹਰਾਂ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ, ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ। ਸਰ ਇਹ ਜੁਮਲਾ, ਸਰ ਉਹਨਾਂ ਦੀਆਂ ਪ੍ਰਾਪਤੀਆਂ ਸੀਗੀਆਂ, ਸਮਾਜ ਵਿੱਚ ਇੱਕ ਸੁਨੇਹਾ ਹੈਗਾ, ਕਿਸਾਨ ਨੂੰ ਚਾਹੇ ਵੋਟ ਬੈਂਕ ਵਜੋਂ ਤੁਸੀਂ ਵਰਤੋ, ਚਾਹੇ ਕੰਜ਼ਿਊਮਰ ਵਜੋਂ ਵਰਤੋ, ਕਿਸਾਨ ਤਾਂ ਤੁਹਾਡੇ ਨਾਲ ਖੜੂਗਾ ਨਾ। ਜਦੋਂ ਚੌਧਰੀ ਚਰਨ ਸਿੰਘ ਵਰਗੇ ਸ਼ਖਸ ਨੂੰ ਤੁਸੀਂ ਭਾਰਤ ਰਤਨ ਦੇ ਰਹੇ ਹੋ, ਅਤੇ ਜਦੋਂ ਤੁਸੀਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਰਹੇ ਹੋ। ਜੀ ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ ਕਿ ਜੁਮਲਾ ਨਹੀਂ ਹੈ, ਜੁਮਲੇ ਤੋਂ ਵੱਧ ਹੈ ਅਸਲ ਦੇ ਵਿੱਚ ਇਹ ਉਹਨਾਂ ਨੂੰ ਕਮੋਡਿਟੀ ਦੇ ਤੌਰ ਤੇ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਦੀ ਡੇਟ ਦੇ ਵਿੱਚ ਚੌਧਰੀ ਚਰਨ ਸਿੰਘ ਜਿਨ੍ਹਾਂ ਦੇ ਆਗੂ ਸੀ ਕਿਸਾਨਾਂ ਦੇ, ਉਹਨਾਂ ਨੂੰ ਪੰਜਾਬ ਤੋਂ ਹੱਕ ਨਹੀਂ ਹੈ ਦਿੱਲੀ ਤੱਕ ਜਾਣ ਦਾ, 9-9 ਫੁੱਟ ਦੀਆਂ ਕੰਧਾਂ ਹੋਈਆਂ ਹੋਈਆਂ ਨੇ। ਸਵਾਮੀਨਾਥਨ ਜਿਹੜੇ ਮਤਲਬ ਸਾਰੀ ਉਮਰ ਉਹਨਾਂ ਨੇ ਲਾਈ, ਉਹਨੂੰ ਅਸੀਂ ਪਹਿਲਾਂ ਸੁੱਤੇ ਰਹੇ ਯਾਰ, ਸਾਰੀਆਂ ਪਾਰਟੀਆਂ A to Z ਸਾਰੀਆਂ ਲਿਖਦੀਆਂ ਨੇ ਕਿ ਸਵਾਮੀਨਾਥਨ ਰਿਪੋਰਟ ਹੈ ਜਿਹੜੀ ਆਪਣੇ ਮੈਨੀਫੈਸਟੋ 'ਚ ਹੁੰਦੀ ਹੈ ਲਿਖੀ ਹੋਈ, ਉਹਦੇ ਲਈ ਮੈਨੂੰ ਸਮਝ ਨਹੀਂ ਆਉਂਦੀ ਕਮੇਟੀਆਂ ਬਣਾਉਣ ਦੀ ਕੀ ਜ਼ਰੂਰਤ ਹੈ। ਜਦੋਂ ਤੁਸੀਂ ਇਲੈਕਸ਼ਨਾਂ ਹੀ ਇਸ ਸਿਰ ਤੇ ਲੜਕੇ ਆਏ ਹੋ ਕਿ ਅਸੀਂ ਰਿਪੋਰਟ ਨੂੰ ਲਾਗੂ ਕਰਾਂਗੇ ਇਨ ਟੋਟੋ, ਫਿਰ ਕਿਉਂ ਨਹੀਂ ਕਰਦੇ? ਸੋ ਗੱਲ ਜੁਮਲੇ ਦੀ ਨਹੀਂ ਹੈ, ਸਿਰਫ ਗੱਲ ਇਹ ਹੈ ਕਿ ਸਿੰਬੋਲਿਕ ਪ੍ਰੈਜੈਂਟੇਸ਼ਨ ਹੋਰ ਹੈ, ਐਕਚੁਅਲਿਟੀ ਦੇ ਵਿੱਚ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਬੰਦਾ ਕਹਿ ਰਿਹਾ ਹੋਵੇ ਮੈਂ ਤੁਹਾਡੀ ਜੇਬ 'ਚ ਪੈਸੇ ਪਾ ਰਿਹਾ, ਤੁਹਾਡੀ ਜੇਬ ਕੱਟ ਰਿਹਾ ਹੋਵੇ। ਨਹੀਂ ਪ੍ਰੈਸ ਭੱਟੀ, ਫਿਰ ਸਮਾਜ ਤਾਂ ਸਰ ਸਾਰਿਆਂ ਨੂੰ ਦੇਖਦਾ ਨਾ, ਜਯੰਤ ਚੌਧਰੀ ਨੂੰ ਵੀ ਦੇਖਦਾ ਹੋਊਗਾ, ਜਯੰਤ ਚੌਧਰੀ ਦੇ ਸੋਸ਼ਲ ਮੀਡੀਆ ਹੈਂਡਲ 'ਤੇ ਲੋਕ ਪੋਸਟ ਕਰੀ ਜਾਂਦੇ ਆ, ਜੇ ਅੱਜ ਚੌਧਰੀ ਚਰਨ ਸਿੰਘ ਹੁੰਦੇ ਤਾਂ ਉਹ ਰਿਜ਼ਾਈਨ ਕਰ ਦਿੰਦੇ ਜਾਂ ਉਹ ਭਾਰਤ ਰਤਨ ਵਾਪਸ ਕਰ ਦਿੰਦੇ। ਜੀ ਗੱਲ ਇਹ ਹੈ ਕਿ ਜਯੰਤ ਚੌਧਰੀ ਨੂੰ ਜੋ ਲਾਲਚ ਦਿੱਤਾ ਗਿਆ ਹੈ ਤੁਸੀਂ ਉਹਦੇ ਵੱਲ ਦੇਖੋ ਨਾ। ਅੱਜ ਦੀ ਡੇਟ ਦੇ ਜਿਹੜੇ ਸੱਤਾਧਾਰੀ ਨੇ ਸਾਰੇ ਦੇ ਸਾਰੇ, 8-8 ਜਿਹੜੇ ਮਤਲਬ ਚੀਫ ਮਿਨਿਸਟਰ ਨੇ, ਉਹ ਕਾਂਗਰਸ ਚੋਂ ਆਏ ਹੋਏ ਨੇ, ਅਸੀਂ ਕਾਂਗਰਸ ਮੁਕਤ ਭਾਰਤ ਬਣਾਉਣ ਦੀਆਂ ਗੱਲਾਂ ਕਰ ਰਹੇ ਹਾਂ। ਸੋ ਹੋ ਕੀ ਰਿਹਾ ਹੈ, ਸਾਰੇ ਸੱਤਾਧਾਰੀਆਂ ਨੂੰ ਤੁਸੀਂ ਵੰਡ ਕੇ ਨਾ ਦੇਖੋ, ਕੋਈ BJP ਕਾਂਗਰਸ ਹੋਰ, ਇਹ ਸਭ ਇੱਕੋ ਹੀ ਨੇ, ਉਹਨਾਂ ਦੇ ਇੰਟਰਸਟ ਰਲਦੇ ਨੇ ਇਸ ਚੀਜ਼ ਦੇ ਨਾਲ। ਉਹ ਮਤਲਬ ਜਯੰਤ ਚੌਧਰੀ ਜੀ ਭੱਜੇ ਗਏ ਨੇ ਉੱਥੇ, ਤੁਹਾਡਾ ਕੀ ਖਿਆਲ ਹੈ ਵੀ ਸਰ ਉਹ ਭਾਰਤ ਰਤਨ ਕਰਕੇ ਚਲੇ ਗਏ ਨੇ?
अगे उन्होंने की पावर मिलनी है वो देखो तुम। सो ये आप जोड़े आप डिस्कस जरूर कर रहे हैं, असी सत्ताधारी नहीं हाँ, जोड़े सत्ताधारी ने देखने वह चाहे राम से रावण लहदा लहदा लगते होने हित कट्ठे ने वो रले हुए ने, ना सिर्फ इंडिया के डबल्यू टी ओ दे कारपोरेटाइजेशन ऑफ वर्ल्ड हो रही है, जी फूड के उपर हमला है, जमीन के उपर हमला है, किसान जोड़े लड़ रहे हैं इस गल लड़ रहे हैं कि फ्यूचर के इंसान ने जोड़े वो मशीनरी का ही हिस्सा होगी वीड्डी सारी का, इंसान के तौर पर भी रह सकेंगे कि कुदरत है जी इन लोगों को बचाई जा सकूगी या नहीं बचाई जा सकूगी। चलो तुम सारे सर एक रस्से बन रहे हो लगभग लगभग फिर जो जरा जो अज बयान है खड़गे साहब का परसों पट्टी वो तो कहते पे है भी असी एम एस पी के तहत किसानों अगे वधावे वो गरंटियां दे रहे हैं वो भी जुमला है सर नहीं जुमला ही है पहला क्यों नहीं बताया उन्होंने मैनीफेस्टो का हिस्सा सी है क्यों नहीं लागू करे उन्होंने तो फिर सर विश्वास किन्ते करिए पैसे पट्टी विश्वास अपने आप से करो जिनी देर असी मास्टर लभते रहेंगे उन्नी देर स्लेव रहेंगे। चलो किसान यही गल कह रहे हैं ठीक है। प्रोफेसर ज्ञान सिंह एक मनरेगा तहत उन्होंने रुजगार की गल की है मेहनत की गल की है तुम खेत मजदूरों के बहुत नेड़े रहे हो डॉक्टर ज्ञान सिंह उन्होंने कल्या कल्या रिपोर्ट तैयार की है मैं तो किताब भी देखी सी डॉक्टर ज्ञान सिंह डॉक्टर ज्ञान सिंह इन्हों की डिमांड जायज है वो डिमांड के नाल नाल इहदे बारे गल यह है कि एम जी नरेगा की लोड़ क्यों पई जदों असी सीएसटी दे विच PL 480 थले अमेरिका की शर्त मन के अनाज मंगवाते थे तो उन्होंने ओवरकम करने लिए जिहड़ी न्यू एग्रीकल्चर स्ट्रैटेजी या टेक्नोलॉजी अपनाई गई उहदे विच मशीनरी ते हरबीसाइड के दो है जिहड़े पक्ष भारू ने मशीनरी ते हरबीसाइड ने अनइंप्लॉयमेंट नूं बहुत वधाया सब तो वड्डी मार इहदी छोटी किसानी ते उस तो भी वध मार खेत मजदूरों के पेंडू छोटे कारीगरां दे पई इसलिए उस समय की पार्लीमेंट ने जिहड़ा एम जी नरेगा का एक्ट बनाया वो बहुत ही लोड़ींदा सी पर उत्थे जिहड़ियां इहदियां मंगां ने वह होर भी जायज़ ने वो गल कर रहे हैं 200 दिन की तो 700 रुपए पर डे की भाव मिनीम वेजेस की मेरा ख्याल मंग तो यह बनती है कि उन्होंने लिविंग वेज ले जिस वो जिंदगी सत्कारयोग ढंग ना गुजारा कर सकन उन्ने दिन वो इंप्लॉयमेंट हो ते उन्नी ही उन्हों की आमदन हो 700 कट ऑफ नाल नहीं सरना 500 नाल नहीं सरना 900 नाल नहीं सरना 200 दिनों नाल नहीं सरना जिन देर वो काम करना चाहते उन्होंने लिविंग वेज दे। चलो एक होर छोटा ब्रेक लेके वापस आ रहे हैं तो वापस आके कुछ होर सवाल हो गए जरूर। एक बार फिर तुहाडा स्वागत करदे आं आखिरी हिस्से विच असीं ते वड्डा सवाल असीं पुछ रहे किसान धिरां दीआं 10 मंगां चों किहड़ियां मंगां ने केंद्र सरकार नूं कसूता फसाया। प्रोफेसर सेखो पिछले अंदोलन दे विच वी कुछ मंगां अधूरियां रह गईआं सीगीआं ऐतकी वी 10 मंगां दे विचों सारीआं मंगां तां मन्नण तों रही सर सरकार प्रोफेसर सेखो तुहानूं वी राजनीति शास्त्र दा बहुत पता ते उह मंगां क्यों अधूरियां छड्डीआं गईआं सी ते ऐतकी 10 चों किन्नीआं पूरीआं कीतीआं जा सकदीआं प्रोफेसर सेखो नीत होवे ते कोई बहुता वड्डी समस्या नहीं है। मैं तो लॉजिक देना चाहना जी तुसी किसानां दी आमदन वधाओगे ते तुहाडी इकोनॉमी जिहड़ी उस सर्कुलेशन होगा उस इकोनॉमी च डिप्रैशन नहीं आऊगा किसानां नूं जां मजदूरां नूं दित्ते हुए पैसे 80% जिहड़ी साडी आबादी आ उहदे विच सर्कुलेट होगा और उस सर्कुलेशन दे नाल तुहाडी इंटरनल डिमांड जिहड़ी वधूगी इंटरनल डिमांड वधण दे नाल तुहाडा सारा जिहड़ा आला दुआला वा खुशहाल होगा घर लोकी पक्के आप बणाउणगे लोगों को तुम पैरासाइट नहीं बन दोगे लोगों को एक सब तो वड्डा किसी भी देश का ज सरकार का सब तो वड्डा फर्ज हैगा कि लोगों को अपने पैरों पर खड़े करो जो तो लोग अपने पैरों पर खड़े हो गए तो वह देश जोड़ा है वो खुशहाल देखो माफ करना मैं रोकना नहीं चाहता तुम तिना बड़े सन्मानित हो सर तुम कहने सर पैरों पर खड़े हो जाएंगे तो देश अगे वधूगा सर जे पैरों पर खड़े हो गए सर फिर सोच समझ के वोट पाएंगे सर वो बस सीखो जो सोच समझ के वोट पाएंगे सर
ਤੇ ਫਿਰ ਤੁਸੀਂ ਉਹਨਾਂ ਨੂੰ ਕਿਵੇਂ ਯਾਤਰਾਵਾਂ ਤੇ ਲੈ ਕੇ ਜਾਓਗੇ, ਕਿਵੇਂ ਤੁਸੀਂ ਵੱਡੇ ਵੱਡੇ ਸਥਾਨਾਂ ਦੇ ਦਰਸ਼ਨ ਕਰਾਓਗੇ? ਪੈਸੇ ਕੋ ਫਿਰ ਤਾਂ ਵੋਟ ਪਾਉਣ ਦੀ ਨਾ ਹੋਣੀ ਨਹੀਂ। ਵੇਖੋ ਯਾਤਰਾ ਦੀ ਕਿਉਂ ਲੋੜ ਪੈਂਦੀ ਆ, ਇਹ ਵੀ ਤੇ ਡਿਵਰਟ ਕਰਦੇ ਹੋ ਨਾ ਤੁਸੀਂ। ਉਹਨਾਂ ਨੂੰ ਸਕੂਲ ਸਕੂਲਾਂ 'ਚ ਕਿਉਂ ਨਹੀਂ ਲੈ ਕੇ ਜਾਂਦੇ ਤੁਸੀਂ? ਉਹਨਾਂ ਨੂੰ ਆਰਕਾਈਵਸ ਕਿਉਂ ਨਹੀਂ ਲੈ ਕੇ ਜਾਂਦੇ ਤੁਸੀਂ? ਉਹਨਾਂ ਨੂੰ ਜਿਹੜੇ ਸਾਇੰਟਿਫਿਕ ਸਾਡੇ ਬਣੇ ਆਈਡੀਆ ਦੀਆਂ ਇੰਸਟੀਟਿਊਸ਼ਨ ਭਾਖੜਾ ਡੈਮ ਕਿਉਂ ਨਹੀਂ ਲੈ ਕੇ ਜਾਂਦੇ? ਤੁਸੀਂ ਜਿਹੜੇ ਬਹੁਤ ਵੱਡੇ ਬੈਲ ਬਣੇ ਆ, BHEL ਬਣੇ ਆ, ਉੱਥੇ ਕਿਉਂ ਨਹੀਂ ਲੈ ਜਾਂਦੇ ਤੁਸੀਂ? ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਵਾ ਜਿੱਥੇ ਯੂਨੀਵਰਸਿਟੀਆਂ 'ਚ ਕਿਉਂ ਨਹੀਂ ਲੈ ਕੇ ਜਾਂਦੇ? ਗੱਲ ਉਹੀ ਹੈ, ਮੈਂ ਇੱਕ ਇਹ ਜਿਹੜੀ ਭੱਟੀ ਸਾਹਿਬ ਨੇ ਗੱਲ ਕੀਤੀ ਆ ਵੀ ਸਾਰੇ ਉੱਦਾਂ ਦੇ, ਮੇਰੀ ਤੁਹਾਡੇ ਤੋਂ ਥੋੜ੍ਹਾ ਸਮਾਂ ਪਹਿਲਾਂ ਬਹਿਸ ਹੋ ਰਹੀ ਸੀ ਇਸੇ ਇਸ਼ੂ ਦੇ ਉੱਤੇ, ਤੇ ਮੈਂ ਇੱਕ ਆਪਣੇ ਸਾਥੀ ਨੂੰ ਕਿਹਾ, ਆਮ ਆਦਮੀ ਪਾਰਟੀ ਵਾਲੇ ਨੂੰ, ਮੈਂ ਕਿਹਾ ਤੁਹਾਨੂੰ 44% ਕਿਸਾਨਾਂ ਨੇ ਤੇ 80% ਛੋਟੇ ਕਿਸਾਨਾਂ ਨੇ ਵੋਟ ਪਾਈ ਸੀ, ਤੇ ਜਦੋਂ ਰਾਜ ਸਭਾ 'ਚ ਨੁਮਾਇੰਦੇ ਭੇਜਣੇ ਸੀਗੇ, ਨਾ ਤਾਂ ਤੁਹਾਨੂੰ ਕੋਈ ਕਿਸਾਨ ਮਿਲਿਆ, ਨਾ ਕੋਈ ਕਿਸਾਨਾਂ ਦਾ ਬੁਲਾਰਾ ਮਿਲਿਆ, ਨਾ ਕੋਈ ਐਗਰੀਕਲਚਰ ਸੈਂਟਿਸਟ ਮਿਲਿਆ, ਤੇ ਨਾ ਹੀ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਲਿਜਾਣ ਵਾਲਾ ਕੋਈ ਵਿਅਕਤੀ ਮਿਲਿਆ। ਮੇਰਾ ਕਹਿਣ ਤੋਂ ਭਾਵ ਹੈਗਾ ਕਿ ਚਾਹੁੰਦੀਆਂ ਹੀ ਨਹੀਂ। ਇਸ ਕਰਕੇ ਇੱਕ ਮਿੰਟ, ਦੋ ਤਰੀਕਿਆਂ ਨਾਲ ਕੰਮ ਹੁੰਦਾ। ਇੱਕ ਮੇਰੇ ਖਿਆਲ ਆਪਣੇ ਸਿੰਗਰ ਜਿਹੜੇ ਹੈਗੇ ਉਹ ਤਾਂ ਕਹਿੰਦੇ ਨਾ ਵੀ 4-5 ਤਰੀਕਿਆਂ ਨਾਲ ਕੰਮ ਕਰਦਾ ਬੰਦਾ, ਸਾਡਾ ਮੇਰੀ ਰਸਤਕ ਜਿਹੜੀ ਸਾਡਾ ਸਟੂਡੈਂਟ ਦੇ ਪੋਲੀਟੀਕਲ ਸਾਇੰਸ ਦੇ ਸਟੂਡੈਂਟ, ਦੋ ਤਰੀਕੇ ਆ ਕੰਮ ਕਰਨ ਦੇ। ਜਾਂ ਤਾਂ ਉਤਲੇ ਬਹੁਤ ਦਿਆਂਤਦਾਰ ਹੋਣ ਜਿਹਨਾਂ ਨੂੰ ਅਸੀਂ ਦਿਆਂਤਦਾਰੀ ਨਾਲ ਚੁੜ ਕੇ ਕਲਾਉਂਦੇ ਹਾਂ, ਉਹ ਨਹੀਂ ਹੈਗੇ। ਜਾਂ ਲੋਕਾਂ ਦਾ ਡੰਡਾ ਹੋਵੇ, ਥੱਲਿਓਂ ਪ੍ਰੈਸ਼ਰ ਹੋਵੇ। ਮੈਨੂੰ ਲੱਗਦਾ ਕਿ ਉਤਲਾ ਜਿਹੜਾ ਪਾਸਾ ਸੀ ਉਹ ਫੇਲ ਹੋ ਗਿਆ, ਡੰਡਾ ਜਿਹੜਾ ਲੋਕਾਂ ਦਾ ਹੈਗਾ। ਹੁਣ ਦੇਖੋ ਮੁੱਦੇ ਆ, ਤੁਸੀਂ ਕਿਹਾ ਟ੍ਰਾਈਬਲ ਦੀ ਗੱਲ ਕੀਤੀ ਆ, ਪੰਜਾਬ 'ਚ ਟ੍ਰਾਈਬ ਕਮਿਊਨਿਟੀ ਨਹੀਂ ਹੈਗੀ, ਪਰ ਉਹਨਾਂ ਨੇ ਉਹ ਮੰਗ ਕੀਤੀ ਆ। ਮਨਰੇਗਾ ਸਾਰੇ ਦੇਸ਼ ਦੇ ਵਿੱਚ ਹੈਗਾ, ਉਹਦੀ ਮੰਗ ਕੀਤੀ ਆ। 18 ਸੂਬਿਆਂ ਦੇ ਵਿੱਚ ਖੇਤੀ ਪ੍ਰਧਾਨ ਵਾ, ਸਾਰਿਆਂ ਦੀ ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਕੀਤੀ ਆ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਇਹ ਮੰਗਾਂ ਕੋਈ ਬਹੁਤ ਉਹ ਨਹੀਂ ਹੈ, ਇਹ ਮੰਗਾਂ ਮੰਨੀਆਂ ਜਾਣਗੀਆਂ। ਪੈਸਾ ਕਿਸਾਨਾਂ ਕੋਈ ਰਹੂਗਾ, ਕਿਸਾਨ ਪੈਸਾ ਲੈ ਕੇ ਅਮਰੀਕਾ ਕੈਨੇਡਾ ਨਹੀਂ ਭੱਜਦੇ, ਕਿਸਾਨ ਪੈਸਾ ਲੈ ਕੇ ਜਿਹੜਾ ਦੇਸ਼ ਦਾ ਜਿਹੜਾ ਹੈਗਾ ਸੀਗਾ ਉਹ ਦੂਸਰੇ ਥਾਂ ਨਹੀਂ ਲੈ ਕੇ ਜਾਣਗੇ। ਦੇਸ਼ ਦੀ ਖੁਸ਼ਹਾਲੀ ਅਤੇ ਤਰੱਕੀ, ਲੋਕਾਂ ਦੀ ਸੈਟਿਸਫੈਕਸ਼ਨ, ਅਤੇ ਜਿਹੜਾ ਲੋਕਾਂ ਦੀ ਸੈਟਿਸਫੈਕਸ਼ਨ ਡੈਮੋਕਰੇਟਿਕ ਪ੍ਰੋਸੈਸ ਦੇ ਨਾਲ ਆ, ਜਾਂ ਸਰਕਾਰਾਂ ਦੇ ਭਰੋਸੇ ਦੀ ਉਹਦੇ ਨਾਲ ਹੁੰਦੀ ਆ, ਬੰਦੂਕਾਂ ਦੇ ਨਾਲ, ਜਾਂ ਜੋ ਅੱਜ ਇਹ ਕਰ ਰਹੇ ਆ, ਜਿਸ ਤਰੀਕੇ ਨਾਲ ਬੈਰੀਕੇਡ ਕਰ ਰਹੇ ਆ। ਰਸ਼ੀਆ ਸੋਵੀਅਤ ਯੂਨੀਅਨ ਤੋਂ ਵੱਡਾ ਦੇਸ਼ ਕਿਹੜਾ ਹੋ ਸਕਦਾ ਸੀਗਾ? ਹੈ, ਅਤੇ ਜੇ ਉੱਥੇ ਸਮੱਸਿਆ ਖੜੀ ਹੋ ਗਈ ਤੇ ਇਹ ਤਾਂ ਫਿਰ ਗੱਲ ਹੀ ਨਹੀਂ। ਲੋਕਾਂ ਨੂੰ ਪਿਆਰ ਦੇ ਨਾਲ, ਵਿਲ ਨਾਟ ਫੋਰਸ ਇਜ਼ ਦਾ ਬੇਸਿਸ ਆਫ ਸਟੇਟ, ਇਹ ਗ੍ਰੀਨ ਸਾਹਿਬ ਨੇ ਬਹੁਤ ਕਈ ਸਦੀਆਂ ਪਹਿਲਾਂ ਕਿਹਾ ਸੀਗਾ ਜੀ। ਸਰ ਇੱਕ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ ਪਿਆ ਸੇਖੋ, ਵੈਸੇ ਪਤਾ ਨਹੀਂ ਸਵਾਲ ਤੁਹਾਨੂੰ ਪਸੰਦ ਆਊਗਾ ਕਿ ਨਹੀਂ ਆਊਗਾ। ਸਰ ਪਿਛਲੇ ਕਿਸਾਨ ਅੰਦੋਲਨ ਵੇਲੇ ਵਿਗਿਆਨ ਭਵਨ 'ਚ ਬੈਠਕਾਂ ਹੁੰਦੀਆਂ ਸੀਗੀਆਂ, ਮੈਂ ਉੱਥੇ ਵੀ ਇਹ ਸਵਾਲ ਖੜਾ ਕੀਤਾ ਸੀਗਾ ਕਿ ਇੱਥੇ ਵਿਗਿਆਨ ਦੀ ਗੱਲ ਹੋ ਰਹੀ ਹੈ ਜਾਂ ਨਹੀਂ? ਪਿਆ ਸੇਖੋ ਇੱਦਾਂ ਨਹੀਂ ਹੁੰਦਾ। ਤੁਸੀਂ ਸਕੂਲਾਂ ਦੇ ਵਿੱਚ, ਇੱਥੇ ਆਮ ਆਦਮੀ ਪਾਰਟੀ ਦਾ ਕਲੀਨਿਕ ਵਾ, ਉੱਥੇ ਭੇਡਾਂ ਬੈਠੀਆਂ ਵਾ, ਅਤੇ ਜੇ ਆਪਾਂ ਕਹਾਂਗੇ ਵੀ ਉਹਦੇ ਵਿੱਚ ਜਿਹੜਾ ਹੈਗਾ ਦੂਸਰਾ ਜਾ ਕੇ ਵੀ ਉੱਥੇ ਦਵਾਈ ਦੀ ਦੁਕਾਨ ਹੈਗੀ ਨੇ। ਵਿਗਿਆਨ ਭਵਨ ਉਸ ਸਮੇਂ 'ਚ ਬਣਾਇਆ ਗਿਆ ਸੀਗਾ ਜਿਹਦੇ ਵਿੱਚ ਇਸ ਕੰਮ ਲਈ ਬਣਾਇਆ ਗਿਆ ਸੀਗਾ ਕਿ ਬੈਠਕਾਂ ਵਾਸਤੇ, ਛੋਟੀ ਬੈਠਕ ਤੋਂ ਲੈ ਕੇ ਤੁਸੀਂ ਵੀ ਗਏ ਹੋ, ਮੈਂ ਵੀ ਗਿਆ, ਵੱਡੀਆਂ ਮਤਲਬ ਉੱਥੋਂ ਤੱਕ ਜਿਹੜੀਆਂ ਸਮਿਟ ਮੀਟ ਜਾਂ ਹੋਰ ਸਾਰੀਆਂ ਵੱਡੀਆਂ ਹੁੰਦੀਆਂ ਸੀਗੀਆਂ। ਕਿਸਾਨਾਂ ਨੇ ਬਹੁਤ ਕੁਝ ਸਿੱਖਿਆ। ਕਿਸਾਨ ਜਿਹਨੂੰ ਨੌਨ ਲਿਟਰੇਟ ਕਹਿੰਦੇ ਸੀ, ਅਨਔਰਗੇਨਾਈਜ਼ ਕਹਿੰਦੇ ਸੀ, ਕਿਸਾਨ ਪੋਲੀਟੀਕਲ ਹੋ ਗਏ। ਜਦੋਂ ਤੁਸੀਂ ਪੋਲੀਟੀਕਲ ਹੋ ਜਾਓਗੇ, ਸਰਕਾਰ ਲਈ ਕੁਐਸਚਨ ਖੜੇ ਕਰੋਗੇ, ਉਸ ਅੰਦੋਲਨ ਦੀ ਸਭ ਤੋਂ ਵੱਡੀ ਕਾਮਯਾਬੀ ਮੇਰੇ ਲਈ ਇਹ ਹੈਗੀ ਆ ਕਿ ਉਦੋਂ ਉਹਨਾਂ ਨੇ ਕਿਸਾਨਾਂ ਨੂੰ ਪੋਲੀਟੀਕਲ ਬਣਾ ਦਿੱਤਾ, ਕਿਸਾਨ ਪੋਲੀਟੀਕਲ ਹੋ ਗਏ। ਇਸੇ ਕਰਕੇ ਕਿਸਾਨ ਆਪਣੀਆਂ ਮੰਗਾਂ ਕੰਟੀਨਿਊਸਲੀ ਅਟਾ ਕੇ ਸਰਕਾਰ ਸਵਾਲ ਕਰਦੇ ਆ। ਤੁਸੀਂ ਮੇਰੀ ਕਨਫਿਊਜ਼ਨ ਥੋੜ੍ਹੀ ਦੂਰ ਕੀਤੀ ਹੈ ਅੱਜ। ਪ੍ਰੋਫੈਸਰ ਪੱਟੀ, ਜਦੋਂ ਪ੍ਰੈਸ ਇੱਕੋ ਇਹ ਗੱਲ ਕਹਿੰਦੇ ਆ ਵੀ ਕਿਸਾਨ ਪੋਲੀਟੀਕਲ ਹੋ ਗਏ, ਉਹਨਾਂ ਦੀ ਸਮਝ ਵਿੱਚ ਵਾਧਾ ਹੋ ਗਿਆ, ਜਿਹਨਾਂ ਨੂੰ ਇਹ ਕਿਹਾ ਜਾਂਦਾ ਸੀ ਇਹਨਾਂ ਨੂੰ ਨਹੀਂ ਪਤਾ ਗਾ, ਪਰ ਜਦੋਂ ਪੋਲੀਟੀਕਲ ਉਹ ਹੁੰਦੇ ਆ ਤਾਂ ਫਿਰ ਜਦੋਂ ਪੋਲਿਟਿਕਸ ਵਿੱਚ ਉਤਰਦੇ ਆ, ਵੋਟ ਪੋਲਿਟਿਕਸ ਵਿੱਚ, ਪ੍ਰੈਸ ਪੱਟੀ, ਫਿਰ ਉਹਨਾਂ 'ਤੇ ਠੱਪਾ ਐਦਕੀ ਵੀ ਲਾ ਦਿੱਤਾ ਜਾਊਗਾ, ਇਹ ਸੱਤਾ ਲਈ ਆਏ ਆ, ਸਿਆਸਤ ਲਈ ਆਏ ਆ, ਇਹਨਾਂ ਪਿੱਛੇ ਕੋਈ ਪੋਲੀਟੀਕਲ ਫੋਰਸ ਕੰਮ ਕਰਦੀ ਵੀ, ਪ੍ਰੈਸ ਪੱਟੀ, ਉਦੋਂ ਸਮਾਜ ਉਹਨਾਂ ਦੇ ਨਾਲ ਉਸ ਗਿਣਤੀ ਵਿੱਚ ਖੜੂਗਾ, ਪ੍ਰੈਸ ਪੱਟੀ, ਜੋ ਪਿਛਲੇ ਅੰਦੋਲਨ ਵਿੱਚ ਖੜਾ ਸੀਗਾ। ਦੇਖੋ ਗੱਲ ਇਹ ਹੈ ਜੀ ਕਿ ਸਾਡੇ ਸਿਆਸਤਦਾਨਾਂ ਨੇ ਸਿਆਸਤ ਨੂੰ ਇੱਕ ਐਸਾ ਲਫ਼ਜ਼ ਬਣਾ ਦਿੱਤਾ ਹੈ ਜਾਂ ਸਿਆਸਤਦਾਨ ਦੇ ਜਿਹੜਾ ਕਿਰਦਾਰ ਹੈ ਉਹ ਇੰਨਾ ਮਾੜਾ ਹੋ ਗਿਆ ਕਿ ਲੋਕ ਉਹਦੇ ਪਿੱਛੇ ਨਹੀਂ ਲੱਗਦੇ। ਪਰ ਸਿਆਸੀ ਹੋਣਾ ਚਾਹੀਦਾ ਸਾਰਿਆਂ ਨੂੰ, ਸੇਖੋਂ ਸਾਹਿਬ ਦੀ ਬਿਲਕੁਲ ਗੱਲ ਠੀਕ ਹੈ। ਜੇ ਸਾਨੂੰ ਪੋਲੀਟੀਕਲ ਕੌਨਸ਼ੀਅਸਨੈਸ ਨਹੀਂ ਹੋਊਗੀ ਤਾਂ ਅਸੀਂ ਪੋਲੀਟੀਸ਼ੀਅਨਸ ਨੂੰ ਸਮਝਾਂਗੇ ਕਿਸ ਤਰ੍ਹਾਂ? ਸਾਡੇ ਇਸ ਚੀਜ਼ ਦੇ ਉੱਪਰ ਇਨਵੈਸਟਮੈਂਟ ਨਹੀਂ ਹੋ ਰਹੀ। ਸਾਡੀ ਜਿਹੜੀ ਹਿਊਮਨ ਡਿਵੈਲਪਮੈਂਟ ਹੈ, ਹਿਊਮਨ ਰਿਸੋਰਸਿਸ ਦੀ ਡਿਵੈਲਪਮੈਂਟ ਹੈ, ਉਹ 'ਚ ਪੋਲੀਟਿਕਸ ਅਸੈਂਸ਼ੀਅਲ ਚੀਜ਼ ਹੈ। ਕਿ ਜੇ ਤੁਹਾਨੂੰ ਪਾਵਰ ਦਾ ਓਪਰੇਸ਼ਨ ਨਹੀਂ ਪਤਾ, ਤੁਹਾਨੂੰ ਪਾਵਰ ਕੋਈ ਯੂਜ਼ ਕਰ ਰਿਹਾ ਤੇ ਤੁਸੀਂ ਉਹਨੂੰ ਸਮਝੋਗੇ ਕਿਸ ਤਰ੍ਹਾਂ? ਇਸੇ ਤਰ੍ਹਾਂ ਦਾ ਸਾਡੇ ਲੋਕਾਂ ਨਾਲ ਹੋ ਰਹੀ ਹੈ ਗੱਲ ਕਿ ਕਿੱਡੇ ਕਿੱਡੇ ਗਿਆਨੀ ਧਿਆਨੀ ਬਣੇ ਫਿਰਦੇ ਨੇ ਲੋਕ ਤੇ ਸਿਆਸਤਦਾਨ ਉਹਨੂੰ ਵਰਤ ਜਾਂਦੇ ਨੇ। ਆਪਣੇ ਸਾਹਮਣੇ ਹੋਇਆ ਇਹ, ਸਿੱਖੋਂ ਸਾਹਿਬ ਕਰ ਰਹੇ ਸੀ ਆਮ ਆਦਮੀ ਪਾਰਟੀ ਦੀ ਗੱਲ, ਸਾਰੇ ਸੈਕਸ਼ਨਸ ਨੂੰ ਵਰਤਿਆ। ਜਦੋਂ ਰਿਪ੍ਰੈਜੈਂਟੇਸ਼ਨ ਦੇਣ ਦੀ ਗੱਲ ਆਈ ਤਾਂ ਕਿਸੇ ਹੋਰ ਨੂੰ ਦੇ ਦਿੱਤੀ ਗਈ। ਜਦੋਂ ਪਿਛਲੀ ਵਾਰੀ ਕਿਸਾਨ ਅੰਦੋਲਨ ਹੋਇਆ ਸੀਗਾ ਉਦੋਂ ਬੈਠਕ ਹੋਣ ਵਿੱਚ ਬਹੁਤ ਵਕਤ ਲੱਗਾ ਸੀ,
दिल्ली तो मंत्री सर चंडीगढ़ पहुंच के दो बैठक करने ली पैसे भट्टी ये मैं थोड़ा समझाओ सर इन्नी जल्दी किवें होया एक सैकंड च मैं तुहानूं समझा दिंदा जी वो ये दसना चाहते हैं कि सिर्फ पंजाब का मसला है इस करके इन्हां नूं दिल्ली आने की जरूरत नहीं असीं तां पंजाब जा रहे हैं उन्हां दीआं मंगां मन्नण लई दूजी चीज यह है कि यह मंगा नहीं हन यह तो वायदे ने मंगिया हुई जिहड़ियां सरकार ने वायदा किया कि असीं यह मन लिया ने लागू करनिया सी लागू नहीं कीतियां किसान कोई नवी मंग नहीं कर रहे सिर्फ एक दिन छड्ड के यह सिर्फ यह है कि इहदे पिछे एक इलैक्टोरल पोलिटिक्स है कि पंजाब के किसान रीजनेबल नहीं हैं असी तो चंडीगढ़ मनने लई जा रहे हैं वो दिल्ली नूं आना चाहते हैं धक्के नाल इस करके बैरीयर ला के कुट के बाकी वोटर्स नूं दसना चाहते हैं कि देखो जी ये किन्ने गैर जिम्मेवार ने ते असी किन्ने जिम्मेवार नहीं तुसी ये कहना चाह रहे हो कि इस तरीके करके एक पोलराइजेशन वाली पॉलिटिक्स भी खड़ी करने की कोशिश है तुसी ये भी कहना चाह रहे हो बिल्कुल 100% तुसी उत्थे जाके देखोगे ना शंभू बार्डर के उपर जिहड़े जिथे कंधा करिया ने ना उन्होंने उपर लिखा हुआ है कि बंदी सिखां नूं छड्डो अमृतपाल नूं रिहा करो उत्थे वीडियो नहीं बनाउण दित्ती पत्रकारां नूं उह लिख कौण गया मैनूं दसो और इस तरह लिखे होने जिवें पेंटर ने लिखे होण किसे ने एक डिजाइन है इहदे पिछे बकायदा कि पंजाब नूं इक सैपरेट खिते दे तौर ते फिर हौली हौली किसानां नूं सिखां दे तौर ते पोर्ट्रे करके फिर खतरनाक तौर ते पोर्ट्रे करके जिहड़ी दूजी वोट है उह अक्वायर कीती जावे इह है इहदे पिछे पोलिटिक्स ते किसान इस पूरे मामले दे विच वरते तां नहीं जाणगे सुलझाना चाहुंदा ही ताणी पर तुसीं उलझाती अखीर विच प्रोफेसर पट्टी ए जी बिलकुल क्लीयर गल है ए देखो जिस नूं जिहड़ा काम आउंदा हुंदा उहने उही काम करना हुंदा है ਜਿਹੜਾ ਉਹ ਜੱਟ ਕਿਤੇ ਲਲਾਰੀ ਬਣ ਗਿਆ ਸੀ ਉਹ ਕਹਿੰਦੇ ਜੀ ਰੰਗ ਫਲਾਣਾ ਕਰਦੇ ਉਹ ਕਹਿੰਦਾ ਉਕੜੂਗਾ ਤਾਂ ਬੈਂਗਣੀ ਹੋਈ ਇਸ ਗੌਰਮੈਂਟ ਨੂੰ ਇਸ ਪਾਰਟੀ ਨੂੰ ਸਿਰਫ ਫੁੱਟ ਪਾ ਕੇ ਇੱਕ ਸੈਕਸ਼ਨ ਨੂੰ ਦੂਜੇ ਦੇ ਖਿਲਾਫ ਖੜਾ ਕਰਕੇ ਵੋਟਾਂ ਲੈਣੀਆਂ ਆਉਂਦੀਆਂ ਨੇ ਇਹਦੇ ਸਿਰ ਤੇ ਉਹ ਰਾਜ ਕਰ ਰਹੇ ਚਲੋ ਡਾਕਟਰ ਗਿਆਨ ਸਿੰਘ ਠੀਕ ਡਾਕਟਰ ਗਿਆਨ ਸਿੰਘ ਆਖਰੀ ਕਮੈਂਟ ਤੁਹਾਡਾ ਸਰ ਸਰ ਇਹ 10 ਮੰਗਾਂ ਚੋਂ ਕਿਹੜੀਆਂ ਮੰਗਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਕੇਂਦਰ ਸਰਕਾਰ ਉੱਥੇ ਕਸੂਤੀ ਸਥਿਤੀ ਵਿੱਚ ਖੜੀ ਹੈ ਤੁਸੀਂ ਕਹਿੰਦੇ MSP ਵੀ ਦਿੱਤੀ ਜਾ ਸਕਦੀ ਹੈ ਕਰਜ਼ਾ ਅਤੇ ਲੀਕ ਵੀ ਮਾਰੀ ਜਾ ਸਕਦੀ ਸਰ ਸਰ WTO ਚੋਂ ਬਾਹਰ ਹੋਣਾ ਇੰਨਾ ਸੌਖਾ ਸਰ ਦੱਸੋ ਗਿਆਨ ਸਿੰਘ ਨਹੀਂ ਨਹੀਂ ਦੇਖੋ ਜੇ ਤੁਸੀਂ ਗੱਲ ਕਹੋ 10 ਮੰਗਾਂ ਚੋਂ ਕੋਈ ਵੀ ਇਹੋ ਜਿਹੀ ਮੰਗ ਨਹੀਂ ਜਿਹਨੂੰ ਸਰਕਾਰ ਨਾ ਮੰਨ ਸਕਦੀ ਹੋਵੇ ਗੱਲ ਤਾਂ ਇਹ ਜਿਹੜੀ ਗੱਲ ਹੈ 1991 ਤੋਂ ਬਾਅਦ ਜਿਹੜਾ ਆਰਥਿਕ ਵਿਕਾਸ ਮਾਡਲ ਪ੍ਰੋ ਕਾਰਪੋਰੇਟ ਪੱਖੀ ਬਣਾਇਆ ਉਹਦੇ ਕਰਕੇ ਇਹਨਾਂ ਨੂੰ ਇਹ ਜਿਹੜੀਆਂ ਮੰਗਾਂ ਮੰਨਣ 'ਚ ਔਖ ਆ ਰਹੀ ਹੈ ਮੰਗਾਂ ਨਹੀਂ ਔਖੀਆਂ ਹੈਗੀਆਂ ਜਾਂ ਮੰਗਾਂ ਦੀ ਪੂਰਤੀ ਨਹੀਂ ਔਖੀ ਹੈਗੀ ਇਹ ਜਿਹੜਾ ਕੁਛ ਆਉਣਾ ਹੈ ਉਹ ਇਕੱਲਾ WTO 'ਚੋਂ ਬਾਹਰ ਆਉਣ ਦੀ ਗੱਲ ਇੰਡੀਆ ਥੋੜ੍ਹਾ ਕਰਦਾ ਇੰਡੀਆ ਤੋਂ ਬਿਨਾਂ ਦੁਨੀਆ ਦੇ ਬਹੁਤੇ ਦੇਸ਼ ਕਰਦੇ ਨੇ ਇੱਥੋਂ ਤੱਕ ਹਾਈਲੀ ਡਿਵੈਲਪ ਕੰਟਰੀ 'ਚ ਵੀ ਇਹ ਮੰਗ ਉੱਠ ਰਹੀ ਹੈ ਉੱਥੋਂ ਦੀ ਯੂਰਪ ਦੀ ਕਿਸਾਨੀ ਕੀ ਕਹਿ ਰਹੀ ਹੈ ਉਹ ਵੀ ਇੱਧਰ ਨੂੰ ਚੱਲ ਰਹੀ ਹੈਗੀ ਇਹ ਇਸ ਲਈ ਮੈਨੂੰ ਤਾਂ ਲੱਗਦਾ ਕੋਈ ਮੰਗ ਨਹੀਂ ਗੱਲ ਤਾਂ ਬਿੱਲ ਪਾਵਰ ਦਾ ਪੋਲੀਟੀਕਲ ਡਿਸੀਜਨ ਦਾ ਰੌਲਾ ਹੈਗਾ ਅਤੇ ਉਹਦੇ 'ਤੇ ਡਿਪੈਂਡ ਕਰਦਾ ਸਾਰਾ ਸਰ ਜੇ ਮੰਗਾਂ ਸਾਰੀਆਂ ਮੰਨ ਲਈਆਂ ਡਾਕਟਰ ਗਿਆਨ ਸਿੰਘ ਫਿਰ ਵੋਟਾਂ ਪੈ ਜਾਣਗੀਆਂ ਸਰ ਤੀਜੀ ਵਾਰੀ ਆ ਜਾਣਗੇ ਸਰਕਾਰ 'ਚ ਦੁਬਾਰਾ ਦੇਖੋ ਵੋਟਾਂ ਵਾਲੀ ਗੱਲ ਤਾਂ ਜ਼ਿਆਦਾ ਸੇਖੋ ਸਾਹਿਬ ਨੇ ਦੱਸਣੀ ਹੈ ਮੈਂ ਆ ਜਾਊਗਾ ਸੇਖੋ ਸਾਹਿਬ ਤੋਂ ਮੈਂ ਲੈਣਾ ਸਰ ਸਵਾਲ ਹੈ ਡਾਕਟਰ ਗਿਆਨ ਸਿੰਘ ਨਹੀਂ ਨਹੀਂ ਮੈਂ ਜਿਹੜੀ ਗੱਲ ਕਹਿਣਾ ਅਤੇ ਵੋਟਾਂ ਵਾਲੀ ਗੱਲ ਹੈ ਵੋਟਾਂ ਪੈਂਦੀਆਂ ਰਹਿਣੀਆਂ ਨੇ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਬਦਲਦੀਆਂ ਰਹਿਣੀਆਂ ਨੇ ਇਹ ਉਹ ਲੋਕ ਪੱਖੀ ਆਉਣਗੀਆਂ ਕਿੱਧਰ ਕਾਰਪੋਰੇਟ ਪੱਖੀ ਆਉਣਗੀਆਂ ਉਹ ਸਮੇਂ ਦੇ ਨਾਲ ਬਦਲਦਾ ਰਹੂ ਸਰ ਚਲੋ ਪ੍ਰੋਫੈਸਰ ਪੱਟੀ ਤੁਹਾਡੇ ਕੋਲ ਵੀ ਇਹੀ ਸਵਾਲ ਸਰ ਆਖਿਰ ਦੇ ਵਿੱਚ ਬਹੁਤ ਛੋਟਾ ਜਿਹਾ ਜਵਾਬ ਵੋਟਾਂ ਮਿਲ ਜਾਣਗੀਆਂ ਸਰ 10 ਮੰਗਾਂ ਮੰਨ ਲਈਆਂ ਤਾਂ ਦੇਖੋ ਪਹਿਲੀ ਗੱਲ ਤਾਂ ਮੰਗਾਂ ਨਹੀਂ ਹਨ ਜੀ ਮੈਂ ਤਾਂ ਇਹ ਕਹਿ ਰਿਹਾ ਇਹੀ ਵਾਅਦਾ ਹੀ ਕਰੇ ਸੀ ਮੰਨੀਆਂ ਕਿਉਂ ਸੀ ਉਸ ਟਾਈਮ ਜਦੋਂ ਮੋਰਚਾ ਖਤਮ ਕੀਤਾ ਤਾਂ ਮੰਨੀਆਂ ਹੋਈਆਂ ਮੰਗਾਂ ਨੇ ਇਹ ਮਤਲਬ ਕੋਈ ਇਹ ਤਾਂ ਵਾਅਦੇ ਕੀਤੇ ਹੋਏ ਨੇ ਜਿਹੜੇ ਵਾਅਦਾ ਖਿਲਾਫੀ ਹੋ ਰਹੀ ਹੈ ਦੂਜੀ ਚੀਜ਼ ਇਹ ਹੈ ਕਿ ਜੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਿਸੇ ਨੂੰ ਵੀ ਜੇ ਸਰਕਾਰ ਤੇ ਭਰੋਸਾ ਹੋਊਗਾ ਉਹਨਾਂ ਦਾ ਭਰੋਸਾ ਜਿੱਤੂਗੀ ਸਰਕਾਰ ਤਾਂ ਪੋਲੀਟੀਕਲ ਫਾਇਦਾ ਹੋਊਗਾ ਨਹੀਂ 10 ਮੰਗਾਂ ਮੰਨ ਕੇ ਪੋਲੀਟੀਕਲ ਫਾਇਦਾ ਹੋ ਜਾਊਗਾ ਪ੍ਰੋਫੈਸਰ ਪੱਟੀ ਸਰ ਕੱਲਾ ਇੰਡੀਆ ਦੇ ਪ੍ਰੋਸਪੈਕਟਿਵ ਤੋਂ ਨਾ ਦੇਖੋ ਪ੍ਰੋਫੈਸਰ ਪੱਟੀ ਉੱਥੇ ਵੀ ਜਾਣਾ ਸਰ ਪ੍ਰਚਾਰ ਬਾਕੀਆਂ ਲਈ ਵੀ ਕਰਨਾ ਜਾ ਕੇ ਫਿਰ ਬਿਲਕੁਲ ਹੋਣਾ ਚਾਹੀਦਾ ਪੋਜ਼ਿਟਿਵਲੀ ਬਿਲਡ ਕਰਨਾ ਚਾਹੀਦਾ ਕਿ ਜਿਹੜਾ ਵੀ ਸਾਡੇ ਨਾਲ ਰੁੱਸਿਆ ਸੀ ਅਸੀਂ ਉਹਨੂੰ ਮਨਾ ਲਿਆ ਅਸੀਂ ਉਹਦੀ ਮੰਗ ਪੂਰੀ ਕਰ ਰਹੇ ਹਾਂ ਸਭ ਦਾ ਵਿਕਾਸ ਸਭ ਦਾ ਵਿਸ਼ਵਾਸ ਇਹੀ ਹੈ ਚਲੋ ਪ੍ਰਸੇਖੋ ਸਰ ਤੁਹਾਡੇ ਤੋਂ ਵੀ ਇਹੀ ਸਵਾਲ ਸਰ ਸਰ ਜਦੋਂ ਰਾਜਨੀਤਿਕ ਲੋਕਾਂ ਨੂੰ ਪੁੱਛੀਦਾ ਉਹ ਪਹਿਲਾਂ ਵੋਟਾਂ ਦੀ ਗਿਣਤੀ ਮਿਣਤੀ ਅੱਗੇ ਰੱਖ ਦਿੰਦੇ ਪ੍ਰਸੇਖੋ ਤੁਸੀਂ ਵੀ ਸੋਚਦੇ ਹੋਵੋਗੇ ਵੋਟਾਂ ਦੀ ਗਿਣਤੀ ਮਿਣਤੀ ਇਹਦੇ ਵਿੱਚ ਵੀ ਹੋਊਗੀ ਪ੍ਰਸੇਖੋ ਇਹ 10 ਮੰਗਾਂ ਮੰਨ ਲਈਆਂ ਸਰ ਵੋਟਾਂ ਦੇ ਦੇਣਗੀਆਂ ਜਾਂ 2 ਕੁ ਛੱਡ ਦਿੱਤੀਆਂ ਜਾਣ ਅਤੇ ਬਾਕੀ ਵੋਟਾਂ ਦੇ ਦੇਣਗੀਆਂ ਨਾ ਨੌਮਣ ਤੇਲ ਹੋਵੇ ਨਾ ਰਾਧਾ ਨੱਚੇ ਇਹਨਾਂ ਦੇ ਮਗਰ ਕਿਹੜੇ ਆ ਇਹਨਾਂ ਦੇ ਆਕਾ ਕਿਹੜੇ ਆ ਇਹ ਸਰਕਾਰ ਟਕੈਤ ਸਾਹਿਬ ਨੇ ਠੀਕ ਕਿਹਾ ਵਾ ਕਿ ਵਪਾਰੀਆਂ ਨੇ ਪਾਰਟੀ ਬਣਾ ਲਈ ਅਤੇ ਸਰਕਾਰ ਬਣਾ ਲਈ
और इस गल के खिलाफ कोशिश करनगे भी इन्हों के खिलाफ लोगों नू जिहड़ा हैगा खड़ा किया जाए, इन्हों वंडिया जाए। ये इस पासे वाल तो चलते ही नहीं गए, वो इन्हू यूज करनगे कि आ देखो वायलेंस हो गई है, ये खालिस्तानी आ, ये दूसरे आ, ये फलाने आ, ये ढींगड़े आ, वो ये है। जे इदा ही करना होंगे तो जयंत नू नाल लैण दी की लोड़ सीगी। चौधरी चरण सिंह नू हुण चेता आया सी इन्हां नू, कपूरी ठाकर नू 1789 दे विच जदों उन्होंने उत्थे रिजर्वेशन लागू की सी, यही जन उदों जनता पार्टी जनसंघ सीगा, इन्हां ने विड्रॉ कर ली उत्थे तों। मेरा कहण तो भाव हैगा वा ये इन्हां लई, हाँ ये ठीक आ लोग तकड़े हो जाण, लोग जिदा ना पंजाबी च कहते गल च गूठा दे देण, गल च गूठा मतलब हैगा भी इन्हां नू एक वारी बाहर कढ देण, फिर जिहड़ा अगला आवे उहनू कहवे भी देख भाई। सरकारां नू ये अहसास हो जाए भी ये टेकन फॉर ग्रांटेड नहीं है, बॉन्डेड लेबर नहीं है, ये अटोनमस इंडिपेंडेंट वोटर हैगे आ। जे तुसी लोकां दे भले की गल करोगे तो ये तुहानू वोट देणगे, नहीं करोगे तो तुहानू खेड़ फेर के लांबे छोड़ देणगे। एक आखिरी सवाल कर रहा सर, जे शब्द तुसी वरतना चाहो तो वरत लियो सर, मेरा सवाल नहीं हैगा। तुसी ये कहना चाहते हो राजनीति के बीजा च सुधार की जरूरत है, एक दोबारा करो की क्या? खेती के बीजा नालो राजनीति के बीजा च सुधार की जरूरत है, तुसी ये कहना चाहते हो? मैं ना राजनीति सुधार लो सारा कुछ ठीक हो जाऊगा, चलो समाजिक व्यवस्था ठीक हो जाऊगी, सारा कुछ राजनीति दे कोल आ। राजनीति पंगे खड़े भी करती है, राजनीति जिहड़ियां मसलियां दा हल भी करती है। असीं इहनां पंगे बहुत खड़े कीते आ, असीं उहनूं हल करन वाली राजनीति चाहुंदे आ, अल्टरनेटिव राजनीति चाहुंदे आ जिहड़े लोकां दे दुख दर्द लोकां दे मसले हल करे। चलो बहुत धन्यवाद प्रोफेसर जगरूप सिंह सिखो तुहाडा, प्रोफेसर हरविंदर सिंह पट्टी तुहाडा, प्रोफेसर ज्ञान सिंह तुहाडा, तुसीं जिहड़े विचार रखे आ तुहाडे विचारां दे उत्ते असीं अपने दर्शकां दी फीडबैक दा इंतजार करदे आ। 10 डिमांड्स ने किसानां दीआं, ओह 10 डिमांड्स सरकार लई पूरियां करनियां औखियां नहीं हैगियां, पर अड़िका है की है, असीं उस नूं समझण दी कोशिश विच बैठे सीगे। बहुत धन्यवाद।